اللهم انفعنا بما علمتنا وعلمنا ما ينفعنا وزدنا علما. رب اشرح لي صدري ويسر لي امري واحلل عقدة من لساني يفقه قولي. رب زدني علما وفهما يا مقلب القلوب ثبت قلوبنا على دينك يا مقلب القلوب ثبت قلوبنا على دينك. أعوذ بالله السميع العليم من الشيطان الرجيم. بسم الله الرحمن الرحيم. قل إن كنتم تحبون الله فاتبعوني يحببكم الله ويغفر لكم ذنوبكم والله غفور رحيم. وقال الله تعالى في مقام آخر يا أيها الذين آمنوا أطيعوا الله وأطيعوا الرسول وأولي الأمر منكم فإن تنازعتم في شيء فردوه إلى الله والرسول إن كنتم تؤمنون بالله واليوم الآخر ذلك خير وأحسن تأويلا. الله وحده لا شريك دي حمد و ثنا دیوا بے شمار اللہ تعالی درود و سلام آمینہ دے لال پیغمبر بے مثال محبوب رب ذوالجلال شفیع المذنبین رحمت للعالمین سیدنا و امامنا محمد الرسول اللہ صلی اللہ علیہ وآلہ وسلم دی ذات گرامی لے اللہ فرما دین اے میرے محبوب اعلان کر دیو اگر تسی اللہ نال پیار پانا چاہتے ہو وہ کسوٹی وہ معیار وہ طریقہ کار ایک ہی ہے فتبعونی میری اتباع کرو میری اتباع کرو ادھے تو بغیر اللہ نال محبت دا کوئی رستہ نہیں ادھے تو بغیر اللہ نال تعلق دا کوئی دوسرا راہ نہیں میری اتباع کرو ادھے تو بغیر اللہ دی رضا دا کوئی دوسرا چارہ نہیں میری اتباع کرو. غور کیجئے
اللہ دے محبوب دی اتباع، اس لفظ دے ذرا توجہ فرمانا، میں انتہائی اختصار نال اتباع نو واضح کرنا چاہنا. اتباع دو قسم دے لفظاں جو نکلی ہے، یا تے تابعون جو یا تبعیہ جو. اگر یہ تابعون دے اندروں نکلی ہے، یہ دا سادہ ترجمہ یہ ہے کہ میرے پیچھے پیچھے چل دے آؤ، میرے پیچھے پیچھے ترے آؤ. جتے میں رک جاں اوتھے رک جانا ہے، جتے میں کھلا دیاں اوتھے کھلو جانا ہے، جتوں میں توڑ دیاں اوتھے توڑ پینا ہے، جتے لڑا دیاں لڑ پینا ہے، جتے صلح دا پیغام دیاں صلح دا پیغام قبول کرنا ہے. جس چیز نو میں آڈر دیاں اس آڈر نو چولی پانا ہے. میرے پیچھے پیچھے آ جاؤ اور میں تہانوں لے کے چلنا. غور فرمانا، آقا دے پیچھے پیچھے چل دیا چلا دیا، اسی انشاءاللہ الرحمان آمینہ دے لال دے سنگ رل کے چل دیا چل دیا. آقا کدھر جا رہے ہیں؟ آقا جنت وال جا رہے ہیں. قرآن پاک نے اس بات دا اعلان کیتا ہے، فرمایا وامین اللیل فتحجت بہی نافلہ تلک اسا ایب آسا کا ربو کا مقام محمودہ. آقا مہمان مقام محمود وال جا رہے ہیں، آئیے لوکان دی دعوت ہے وے، ایدھر آ جاؤ ساڈے امام صاحب وال، ساڈے پیر صاحب وال، ساڈے گدی نشین وال آ جاؤ. سانو کوئی اعتراض نہیں، اسی آنے آ بازو پکڑو لے جاؤ، اسی جنت دے راہی آ، سانو لے جاؤ جہدے مرضی ہاتھے چ پھڑا دو. ایک گل پوچھنا چاہنے آ، جہدے ہاتھے چ ہاتھ دینا چاہتے ہو انہیں جنت نو ویکھے ہے اہے نہیں؟ اجے امید ہے اللہ جنت دے گا، امید دے دنیا قائم ہے. ہاں ہاں تینوں مینو امید ہے، سانو بھی امید ہے، انشاءاللہ اسی جنت دے اندر جانا ہے. اور نہ دوستا اسی جنت دے راہی ہاں، اسی ایویں ہر ایک دے ہاتھے چ ہاتھ دین نو تیار نہیں، اسی ہاتھ او دے ہاتھے دینا ہے جنہیں جنت نو دیکھے ہے، جنہیں جنت نو جنہیں جنت نو دیکھے ہے. جڑا جنت دا سردار ہے، جڑا جنت دا وڈیر ہے، اسی او دے نال چلنا ہے. اللہ اللہ تسی کہو گے پھر جنت نو کنے ویکھے ہے؟ آئیے ذرا قرآن پاک، سبحان الذی اسرا بعبدہ لیلا من المسجد الحرام الی المسجد الاقصا الذی بارکنا حوله لنريه من آیاتنا انه هو السمیع البصیر. آمینہ دلال نو اے معراج دا سفر اس آیت دے اندر اور سورہ نجم دے اندر فرمایا آمینہ دلال نے جنت نو دیکھے ہے، جنت دی سیر کیتی ہے. آمینہ دلال اس رستے نو سمجھ دے نے. اور دوجے نمبر تے مقام محمود تے آقا نے دوبارہ پہنچنا ہے، اس لئی آ جاؤ میری دعوت ہے وے، میرا پیغام ہے وے، میرا جناب میرا میری عرض ہے وے، اور میرا مسلک تے منحج ہے وے. آؤ اپنے ہاتھ آمینہ دے لال دے ہاتھ پھڑا دو تاکہ او دے نال چلیے جنہیں جنت نو دیکھے آوی ہے اور جیدی جنت یقینی بھی ہے، جیڑا سب تو اچھا مقام جنت دے اندر یقینی ہے. آؤ آمینہ دے لال دے نام چلیے. اللہ ادا نتیجہ کی نکلے گا، فرمایا سب تو پہلی گل لے وے یحببکم اللہ، اللہ دیا محبت دنیا دے اندر، رب دیا محبت آخرت دے اندر، اللہ تو انو اپنی محبت دے گا. واہ سبحان اللہ. اور جنو رب دا پیار مل جائے، جنو اللہ دی محبت مل جائے، انو چاہیدہ ہور کی ہے؟ دوجہ اعلان فرمایا وَيَغْفِرْ لَكُمْ ذُنُوبَكُمْ، اللہ تو اڈے گناہ انو غفر کر دے گا.
ਅੱਲਾ ਤੁਹਾਡੇ ਗੁਨਾਹਾਂ ਨੂੰ ਮਾਫ ਫਰਮਾ ਦੇਗਾ। ਅੱਲਾ ਅੱਲਾ ਦੋ ਇਨਾਮ ਨੇ, ਫਰਮਾਇਆ ਅੱਲਾ ਗੁਨਾਹਾਂ ਨੂੰ ਮਾਫ ਕਰਨੇ ਵਾਲਾ ਹੈ। ਆਈਏ ਮੈਂ ਆਪਣੀ ਬਾਤ ਨੂੰ ਚਲਾਵਾਂ, ਆਕਾ ਦੇ ਪਿੱਛੇ ਚੱਲਣਾ, ਆਕਾ ਦੇ ਪਿੱਛੇ ਲੱਗਣਾ, ਆਮਿਨਾ ਦੇ ਲਾਲ ਦੇ ਪਿੱਛੇ ਜਾਣਾ। ਇਹ ਨਹੀਂ ਵੇਖਣਾ ਇਹ ਵੀ ਤੇ ਕੰਮ ਨੇਕੀ ਹੈ ਨਾ, ਇਹ ਵੀ ਤੇ ਕੰਮ ਨੇਕੀ ਹੈ ਨਾ, ਨਾ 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 ਨਾ, ਨੇਕੀਆਂ ਆਪਣੇ ਕੋਲੋਂ ਨਹੀਂ ਸੋਚਣੀਆਂ। ਆਈਏ ਮੈਂ ਇੱਕ ਮਿਸਾਲ ਦੇ ਕੇ ਆਪਣੀ ਬਾਤ ਨੂੰ ਚਲਾਉਣਾ ਚਾਹੁੰਦਾ। ਆਮਿਨਾ ਦੇ ਲਾਲ ਇੱਕ ਜੰਗ ਤੇ ਜਾ ਰਹੇ ਨੇ, ਗਰਮੀ ਦਾ ਸ਼ਦੀਦ ਗਰਮੀ ਦਾ ਮੌਸਮ ਹੈ, ਔਰ ਰੋਜ਼ਿਆਂ ਦਾ ਮਹੀਨਾ ਹੈ, ਸਿਹਾਬਾਂ ਨੇ ਰੋਜ਼ੇ ਰੱਖੇ ਨੇ, ਆਮਿਨਾ ਦੇ ਲਾਲ ਨੇ ਰੋਜ਼ਾ ਰੱਖੇ ਹੈ। ਅੱਲਾ ਅੱਲਾ ਦੁਪਹਿਰ ਦਾ ਟਾਈਮ ਹੈ ਤੇ ਕਮਜ਼ੋਰ ਸਿਹਾਬਾਂ ਦੀ ਇਤਲਾਹ ਆ ਗਈ। ਸੋਹਣਿਓ ਕਮਜ਼ੋਰ ਸਿਹਾਬਾਂ ਡਿੱਗਦੇ ਪਏ ਨੇ, ਉੱਠਿਆ ਨਹੀਂ ਜਾਂਦਾ, ਚੱਲਿਆ ਨਹੀਂ ਜਾਂਦਾ, ਪਿਆਸ ਦੀਆਂ ਸਿੱਧਤਾਂ ਨੇ, ਭੁੱਖ ਬਰਦਾਸ਼ਤ ਨਹੀਂ ਕਰ ਪਾ ਰਿਹਾ, ਸਫ਼ਰ ਦੀ ਸਹੂਬਤ ਤੇ ਮੁਸੀਬਤ ਹੈ। ਆਮਿਨਾ ਦੇ ਲਾਲ ਲਈ ਸਲਾਤੋ ਅਸਲਾਮ ਨੇ ਜਦੋਂ ਇਹ ਗੱਲਾਂ ਸੁਣੀਆਂ ਨਾ, ਮੈਂ ਕੁਰਬਾਨ ਜਾਵਾਂ ਰਹਿਮਤੁਲ ਆਲਮੀਨ ਨਬੀ ਤੋਂ, ਕੁਰਬਾਨ ਜਾਵਾਂ ਅਜ਼ੀਜ਼ ਤੇ ਹਰੀਸ ਨਬੀ ਤੋਂ। ਆਕਾ ਨੇ ਇਹ ਨਹੀਂ ਫਰਮਾਇਆ ਉਹਨਾਂ ਨੂੰ ਕਹਿ ਦਿਓ ਰੋਜ਼ਾ ਖੋਲ ਲਓ, ਕਿਤੇ ਦਿਲ ਛੋਟਾ ਨਾ ਕਰਨ, ਇਹਨਾਂ ਨੇ ਰੋਜ਼ੇ ਰੱਖੇ ਨੇ, ਸਾਡਾ ਰੋਜ਼ਾ ਕੋਈ ਨਹੀਂ, ਸ਼ਰਮਿੰਦਗੀ ਮਹਿਸੂਸ ਨਾ ਕਰ। ਆਮਿਨਾ ਦੇ ਲਾਲ ਨੇ ਪਾਣੀ ਦਾ ਪਿਆਲਾ ਮੰਗਵਾਇਆ, ਉੱਚੀ ਜਗ੍ਹਾ ਤੇ ਖਲੋ ਗਿਆ ਉਹਨੇ, ਦੁਪਹਿਰ ਦਾ ਟਾਈਮ ਹੈ। ਹਾਲਾਂਕਿ ਕੁਰਾਨ ਕੀ ਆਉਂਦਾ ਹੈ, ਸੁਮਾ ਅਤਿਮੁਸੀਆ ਰੋਜ਼ਾ ਰਾਤ ਤੱਕ ਰੱਖਣਾ, ਸ਼ਾਮ ਤੱਕ ਰੱਖਣਾ, ਇਹ ਜਨਾਬ ਰੱਬੁਲ ਆਲਮੀਨ ਦਾ ਆਰਡਰ ਹੈ। ਲੇਕਿਨ ਜਦੋਂ ਆਮਿਨਾ ਦੇ ਲਾਲ ਅਲੈਹਿ ਸਲਾਮ ਨੇ ਤਰੀਕਾ ਦੱਸਿਆ, ਮਗਰਬ ਦੇ ਟਾਈਮ ਰੋਜ਼ਾ ਖੋਲ੍ਹਣਾ, ਇਹਦੇ ਤੋਂ ਪਹਿਲੇ ਰੋਜ਼ਾ ਤੋੜੋਗੇ ਪੂਰੀ ਜ਼ਿੰਦਗੀ ਰੋਜ਼ੇ ਰੱਖਦੇ ਰਹੋ, ਤੁਹਾਡੀ ਅਸਲ ਰੋਜ਼ੇ ਦੀ ਕਮੀ ਪੂਰੀ ਹੋ ਸਕਦੀ ਨਹੀਂ ਹੋ ਸਕਦੀ। ਪਰ ਅੱਜ ਆਮਿਨਾ ਦੇ ਲਾਲ ਦਾ ਆਰਡਰ ਹੈ, ਆਕਾ ਨੇ ਪਾਣੀ ਦਾ ਪਿਆਲਾ ਪਕੜਿਆ, ਮੰਗਵਾਇਆ ਤੇ ਪੀ ਲਿਆ, ਫਰਮਾਇਆ ਤੁਸੀਂ ਵੀ ਰੋਜ਼ਾ ਖੋਲ੍ਹ ਲਓ। ਅੱਲਾ ਅੱਲਾ ਨੇ ਤਾਕਤਵਰ ਸਿਹਾਬਾਂ ਨੇ ਨਾ ਉਹਨਾਂ ਰੋਜ਼ਾ ਨਹੀਂ ਖੋਲ੍ਹਿਆ। ਚਲੋ ਇਹ ਤੇ ਕਮਜ਼ੋਰਾਂ ਲਈ ਆਮਿਨਾ ਦੇ ਲਾਲ ਨੇ ਫਰਮਾਇਆ, ਇਤਲਾਵਾਂ ਆਈਆਂ ਸੋਹਣਿਓ, ਉਹਨਾਂ ਨੇ ਰੋਜ਼ਾ ਨਹੀਂ ਖੋਲ੍ਹਿਆ। ਆਮਿਨਾ ਦੇ ਲਾਲ ਫਰਮਾਨ ਲੱਗੇ, ਜਿਹਨੇ ਮੇਰੇ ਵੱਲ ਵੇਖ ਕੇ ਅੱਜ ਰੋਜ਼ਾ ਨਹੀਂ ਖੋਲ੍ਹਿਆ, ਉਹਨੇ ਮੈਂ ਮੁਹੰਮਦ ਦੀ ਨਾ ਫਰਮਾਨੀ ਕੀਤੀ ਹੈ। ਅੱਲਾ ਅੱਲਾ ਪਤਾ ਇਹ ਚੱਲਦਾ ਰੋਜ਼ੇ ਰੱਖਿਆ ਨੇਕੀਆਂ ਨਹੀਂ, ਨਮਾਜ਼ਾਂ ਪੜ੍ਹਿਆ ਨੇਕੀਆਂ ਨਹੀਂ, ਬਲਕਿ ਜਨਾਬ ਸਦਕਾ ਖਰਾਬ ਕਰਿਆ ਨੇਕੀਆਂ ਨਹੀਂ, ਬਲਕਿ ਨੇਕੀ ਉਦੋਂ ਲੱਭੇਗੀ ਜਦੋਂ ਆਕਾ ਦੇ ਤਰੀਕੇ ਦੇ ਮੁਤਾਬਿਕ ਚੱਲੇਗਾ। ਰੋਜ਼ਾ ਤੇ ਨਮਾਜ਼ ਆਕਾ ਦੇ ਤਰੀਕੇ ਦੇ ਮੁਤਾਬਿਕ, ਹੱਜ ਤੇ ਸਦਕਾ ਖਰਾਤ ਜ਼ਕਾਤ ਮੇਰੇ ਆਕਾ ਦੇ ਤਰੀਕੇ ਦੇ ਮੁਤਾਬਿਕ, ਇੱਕ ਇੱਕ ਅਮਲ ਮੇਰੇ ਪੈਗੰਬਰ ਦੇ ਤਰੀਕੇ ਦੇ ਮੁਤਾਬਿਕ। ਆਈਏ ਜ਼ਰਾ ਕੁਰਾਨ ਪਾਕ ਦੇ ਅਲਫਾਜ਼ ਤੇ ਗੌਰ ਕਰਨਾ, ਮੈਂ ਕੁਰਾਨ ਪੜ੍ਹ ਆਪਣੀ ਬਾਤ ਨੂੰ ਚਲਾਵਾਂ। ਅੱਲਾ ਫਰਮਾਉਂਦੇ ਨੇ, ਐ ਮੇਰੇ ਲਾਡ ਪੈਗੰਬਰ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਸੁਣਿਓ ਆਪਣੀ ਜ਼ੁਬਾਨੇ ਨਬੂਵਤ ਤੋਂ ਆਪ ਐਲਾਨ ਫਰਮਾਦੇ ਹੋ, ਯਾ ਅਯੂਹਾ ਅੱਲਜ਼ੀਨਾ ਆਮਨੂ ਅਤੀਉਲਲਾਹ ਵਾ ਅਤੀਉਰ ਰਸੂਲ ਵਾ ਅਤੀਉਲਲਾਹ ਵਾ ਅਤੀਉਰ ਰਸੂਲ ਅੱਲਾ ਅੱਲਾ ਅਤੀਉਲਲਾਹ ਵਾ ਅਤੀਉਰ ਰਸੂਲ ਵਾ ਉਲਿਲ ਅਮਰ ਮਿਨ ਕੁਮ ਫਇਨ ਤਨਾਜ਼ਅਤੁਮ ਫੀ ਸ਼ਈਅਨ ਫਰਦੂ ਇਲਲਾਹ ਵਰ ਰਸੂਲ ਇਨ ਕੁਨ ਤੁਮ ਤੋ ਮੈਨੂੰ ਨਾ ਬਿੱਲਾ ਇਨ ਕੁਨ ਤੁਮ ਤੋ ਮੈਨੂੰ ਨਾ ਬਿੱਲਾ ਵਲ ਯਵਮਿਲ ਆਖਿਰ ਜ਼ਾਲਿਕਾ ਖੈਰੋਂ ਵਾ ਅਹਸਨੋ ਤਾਵੀਲਾ। ਫਰਮਾਇਆ ਮੋਮਿਨੋ ਓਏ ਇਮਾਨ ਵਾਲਿਓ, ਇਮਾਨ ਦਾ ਦਾਵਾ ਕਰਨੇ ਵਾਲੋ, ਅਤਾਤ ਕਰਨੀ ਹੈ ਅੱਲਾ ਤੇ ਉਹਦੇ ਰਸੂਲ ਦੀ ਕਰਨੀ ਹੈ, ਤਾਬੇਦਾਰੀਆਂ ਕਰਨੀਆਂ ਨੇ ਅੱਲਾ ਤੇ ਉਹਦੇ ਰਸੂਲ ਦੀਆਂ ਕਰਨੀਆਂ ਨੇ। ਅੱਲਾ ਅੱਲਾ ਅਤਾਤ ਕਰੋ ਆਪਣੇ ਅਮੀਰ ਦੀ ਵੀ, ਅਤਾਤ ਕਰੋ ਆਪਣੇ ਹੁਕਮਰਾਨ ਦੀ ਵੀ, ਅਤਾਤ ਕਰੋ ਆਪਣੇ ਵਡੇਰੇ ਦੀ, ਅਤਾਤ ਕਰੋ ਆਪਣੇ ਸ਼ੇਖੁਲ ਹਦੀਸ ਦੀ, ਅਤਾਤ ਕਰੋ ਆਪਣੇ
اپنے جناب خطیب دی اطاعت کرو، اپنے جناب امام دی اطاعت کرو، اپنے بڑیاں دی. لیکن جدوں اختلاف پی جائے، کسے گل تے اختلاف پیدا ہو جائے، اللہ سونیا کہے نال اللہ نے اختلاف کرو گے تے مرو گے. آمینہ دلال نال اختلاف کرو گے، ایمان چو نکل جاؤ گے، پھر اختلاف پیدا تے تیجے طبقے نال ہی ہو سکدا ہے. جے اختلاف پی جائے تے کرنا کی ہے؟ فرمایا فردو اللہ ورسول. تو آجا بڑے آنا اختلاف ہو سکتا ہے، پر جدو اختلاف ہو جائے نا ادو اللہ تے رسول والا آنا ہے. اللہ او دے رسول دیاں تابعداریاں کرنیاں، اللہ او دے رسول دیاں اطاعت گزاریاں کرنیاں نے. اللہ اللہ تے اے کرے گا کون؟ اللہ کرے گا کون؟ فرمایا ان کنتم تؤمنون باللہ والیوم الاخر ذالک خیر و احسن تاویلا. جے تہاڈا اللہ تے ایمان ہے تے انجی کرو گے، جے تہاڈا قیامت تے ایمان ہے تے انجی کرو گے. آئیے قرآن دا کون مقام، اللہ فرماندے نے یا ایھا الذین آمنوا اطیعوا اللہ و اطیعوا الرسول ولا تبتلوا اعمالکم. ایمان والے ہو اطاعت کرو اللہ دی، اطاعت کرو آمینہ دلال دی، اپنے اعمال پر بات نہ کر لیا جائے، اپنے اعمال دا بیڑا گرک نہ کر لیا جائے. کی مطلب ہے؟ اگر اپنی مرضی دے کام کرو گے کی ہے جی اے وی نیکی ہے، کی ہے جی انج وی تے ثواب ہے، کی ہے جی اسی درود ہی پڑھنے ہاں، کی ہے جی قرآن ہی پڑھنے ہاں، پر نبی دے طریقے دے مطابق نہیں. اللہ ذوالجلال دی قسم ہے جیڑی نیکی کرے گا وہ بھی برباد ہے، تے جیڑیاں کیتیاں نے وہ بھی برباد نے. نبی دی طریقے نو مان لو، آمینہ دلال دے طریقے نو اپنا لو. آئیے قرآن دے کور مکان، اللہ فرماندے نے وما آتاکم الرسول فخذو وما نہاکم عنہ فانتہوا. جو کچھ اللہ دا نبی تانو دے دے، جو رسول عطا کر دے اونو لے لو، جڑی شریعت نبی عطا کرے اونوں للہ، جڑا طریقہ نبی عطا کرے اونوں للہ. سینے لا لو، اونوں اپنے گلے دا ہار بنا لو، اپنے گلے دی مالا بنا لو، اپنے سر دا تاج بنا لو. جو نبی تانوں دیندا جائے اونوں لیندے تے اپناندے جاؤنا. فرمایا اللہ قد کان لکم فی رسول اللہ اسوۃ حسنۃ لمن کان یرجو اللہ والیوم الآخر ذالک. فرمایا وذکر اللہ کثیرا. فرمایا اللہ دے نبی دے طریقے نو اپنانا ہے، اللہ دے نبی دے طریقے نو مننا ہے. آمینہ دلال تہاڈے لئی اسوہ حسنہ ہے، آمینہ دلال دی ایک ایک ادا تہاڈے لئی مننی ضروری ہے. اللہ اللہ رب ذوالجلال نے آرڈر دیتا ہے، کیونکہ آمینہ دلال علیہ الصلوۃ والسلام جدوں وی زبان نبوت تو کچھ وی اعلان کردے نے، حق اعلان کردے نے، رب دے آرڈر اگے بیان کر دینے. ایک دن نہ نبی دے یار آپس دے اندر بہ گئے نے، جڑے نبی علیہ السلام دے پیچھے پیچھے ہر گل لکھ دے جا رہے نے، انہاں نوں روکیا جاندا ہے، کہن لگے ہر گل آمینہ دلال دی نہ لکھیا کرو. آمینہ دلال کدی غصے دے اندر، کدی پیار دے اندر، کدی کسے حالت دے اندر
ਆਕਾ ਜਿਹੜੀ ਗੱਲ ਕਹਿਣ ਉਹਨੂੰ ਲਿਖ ਲਿਆ ਕਰੋ, ਆਕਾ ਜਿਹੜੀ ਗੱਲ ਤੋਂ ਚੁੱਪ ਰਹਿ ਉਹਨੂੰ ਨਾ ਲਿਖਿਆ ਕਰੋ, ਆਕਾ ਦੇ ਆਰਡਰ ਦੇ ਮੁਤਾਬਿਕ ਲਿਖਿਆ ਕਰੋ। ਆਮਿਨਾ ਦੇ ਲਾਲ ਨੂੰ ਇਤਲਾਵਾਂ ਮਿਲੀਆਂ, ਜੱਗਾਂ ਦੇ ਪੀਰ ਸਲਾਤੂ ਅਸਲਾਮ ਨੇ ਇਹਨਾਂ ਆਪਣੇ ਯਾਰਾਂ ਨੂੰ ਬੁਲਾਇਆ। ਆਮਿਨਾ ਦੇ ਲਾਲ ਫਰਮਾਉਂਦੇ ਨੇ, ਆਈਏ ਕੁਰਾਨ ਦਾ ਮੁਤਾਲਿਆ ਕੀਜੀਏ। ਫਰਮਾਇਆ ਵਰਨਾ ਜਮੇ ਇਹਦਾ ਹਵਾ ਮਾਜ਼ੱਲਾ ਸਾਹਿਬ ਕੁਮ ਵਮਾ ਗਵਾ ਵਮਾ ਯਣ ਤੇ ਕੋ ਅਨਿਲ ਹਵਾ ਇਨ ਹੋਵਾ ਇਲਾ ਵਾਹਯੂਯੂਆ। ਫਰਮਾਇਆ ਮੇਰੇ ਸਿਹਾਬਾ ਇੰਜ ਗੱਲ ਨਾ ਕਰੋ, ਮੈਂ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਵੀ ਜੋ ਵੀ ਬੋਲਾਂ ਲਿਖ ਲਿਆ ਕਰੋ। ਮੈਂ ਕਿਸੇ ਵੀ ਹਾਲਤ ਦੇ ਅੰਦਰ ਹੋਵਾਂ, ਰੱਬ ਦੇ ਆਰਡਰ ਤੋਂ ਬਗੈਰ ਨਹੀਂ ਬੋਲਦਾ। ਕਿਸੇ ਵੀ ਕੈਫੀਅਤ ਦੇ ਅੰਦਰ ਹੋਵਾਂ, ਮੇਰੀ ਜ਼ੁਬਾਨ ਤੋਂ ਹੱਕ ਹੀ ਨਿਕਲਦਾ ਹੈ। ਆਮਿਨਾ ਦੇ ਲਾਲ ਲਈ ਸਲਾਤੂ ਅਸਲਾਮ ਦੀ ਹਸੀਅਤ ਹੈ, ਇਸ ਲਈ ਆਡਰ ਹੈ ਵਈਆ ਅਯੋ ਅਲਦੀਨਾ ਮਨੂ ਅਤੀ ਉੱਲਾ ਵਾ ਅਤੀ ਉਰ ਰਸੂਲ ਵਾ ਉਲਿਲ ਅਮਰ ਮਿਨ ਕੁਮ ਫਇਨ ਤਨਾਜ਼ਾ ਤੁਮ ਫੀ ਸਈਅਨ ਫਰਦੂ ਇਲੱਲਾਹ ਵਰ ਰਸੂਲ ਇਨ ਕੁਨ ਤੁਮ ਤੋ ਮੈਨੂੰ ਨਾ ਬਿੱਲਾ ਵਲ ਯੋ ਮੇਲਾ ਆਖਿਰ ਜ਼ਾਲਿਕਾ ਖੈਰੋ ਵ ਅਹਸਨੁ ਤਵੀਲਾ। ਆਈਏ ਜ਼ਰਾ ਤਵੱਜੋ ਫਰਮਾਨ, ਇਹ ਤੇ ਕੁਰਾਨ ਦੇ ਫੈਸਲੇ ਨੇ ਨਾ। ਆਮਿਨਾ ਦੇ ਲਾਲ ਅਲੈਹਿ ਸਲਾਮ ਨੇ ਕੀ ਫਰਮਾਇਆ? ਹਜ਼ਰਤ ਅਬੂ ਹੁਰੈਰਾ ਰਵਾਇਤ ਦੇ ਰਾਵੀ ਨੇ, ਬੁਖਾਰੀ ਦੇ ਅੰਦਰ ਹਦੀਸ ਮੌਜੂਦ ਹੈ। ਅਨ ਅਬੀ ਹੁਰੈਰਾ ਤਾ ਰਜ਼ੀ ਅੱਲਾਹੁ ਅਨਹੁ ਅੰਨਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਕਾਲ ਕੁੱਲੁ ਉਮਤੀ ਯਦਖੁਲੂਨਾ ਅਲ ਜੰਨਤਾ ਇਲਾ ਮਨ ਅਬਾ ਕਾਲੂ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਵਮੈ ਯਾਬਾ ਕਾਲ ਮਨ ਅਤਾਨੀ ਦਖਲ ਅਲ ਜੰਨਾ ਵਮਨ ਅਸਾਨੀ ਫਕਦ ਅਬਾ। ਆਮਿਨਾ ਦੇ ਲਾਲ ਅਲੈਹਿ ਸਲਾਤੂ ਵਸਲਾਮ ਨੇ ਫਰਮਾਇਆ, ਮੇਰੀ ਸਾਰੀ ਉਮਤੀ ਜੰਨਤ ਦੇ ਅੰਦਰ ਜਾਏਗੀ, ਸਾਰੀ ਉਮਤੀ ਜੰਨਤ ਦਾ ਦਾਖਲਾ ਮਿਲੇਗਾ। ਅੱਲਾਹ ਦੇ ਨਬੀ ਅਲੈਹਿ ਸਲਾਮ ਨੇ ਅਗਲੀ ਸ਼ਰਤ ਲਾਈ ਹੈ, ਉਹਦੇ ਤੋਂ ਇਲਾਵਾ ਇਲਾਵਾ ਮਿਲੇਗਾ। ਜਿਹਨੇ ਜੰਨਤ ਦੇ ਜਾਣ ਤੋਂ ਇਨਕਾਰ ਹੀ ਕਰ ਦਿੱਤਾ ਕਿ ਮੈਂ ਨਹੀਂ ਜੰਨਤ ਦੇ ਅੰਦਰ ਜਾਣਾ, ਉਹਨੂੰ ਨਹੀਂ ਬਾਕੀਆਂ ਨੂੰ ਮਿਲੇਗਾ। ਸਿਹਾਬਾ ਆਉਂਦੇ ਨੇ, ਸੋਹਣਿਆ ਉਹ ਕਿਹੜਾ ਬੰਦਾ ਜਿਹੜਾ ਕਹੇਗਾ ਮੈਂ ਜੰਨਤ ਦੇ ਅੰਦਰ ਨਹੀਂ ਜਾਣਾ? ਆਮਿਨਾ ਦੇ ਲਾਲ ਫਰਮਾਉਂਦੇ ਨੇ, ਜਿਹੜਾ ਮੇਰੀ ਅਤਾਤ ਕਰੇਗਾ ਸਮਝ ਲਓ ਜੰਨਤ ਵੱਲ ਤੁਰਿਆ ਜਾਂਦਾ, ਜੰਨਤ ਦਾ ਖਾਸ ਮੰਨਦੇ ਉਹਨੂੰ ਜੰਨਤ ਮਿਲੇਗੀ। ਤੇ ਜਿਹਨੇ ਮੇਰਾ ਨਾਫਰਮਾਨੀ ਕੀਤੀ, ਆਪਣੀ ਮਨਮਾਨੀ ਕੀਤੀ, ਸਮਝ ਲਓ ਉਸ ਬਦਬਖਤ ਨੇ ਜੰਨਤ ਦੇ ਜਾਣ ਤੋਂ ਇਨਕਾਰ ਕਰ ਦਿੱਤਾ ਹੈ। ਅੱਲਾ ਅੱਲਾ, ਆਓ ਮੈਂ ਦੱਸਾਂ ਆਮਿਨਾ ਦੇ ਲਾਲ ਦੀਆਂ ਅਤਾਤਾਂ ਕਿੰਨੀਆਂ ਕਰਨੀਆਂ ਜ਼ਰੂਰੀ ਨੇ। ਐ ਨਬੀ ਦੇ ਯਾਰਾਂ ਨੇ ਅੱਲਾ ਜ਼ੁਲ ਜਲਾਲ ਦੀ ਕਸਮ ਏ ਰੰਗ ਹੀ ਬੰਨ ਦਿੱਤਾ ਹੈ। ਆਮਿਨਾ ਦੇ ਲਾਲ ਅਲੈਹਿ ਸਲਾਤੂ ਵਸਲਾਮ ਨੇ ਔਰ ਲਸ਼ਕਰੇ ਉਸਾਮਾ ਵਾਲੀ ਹਦੀਸ ਸੁਣਦੇ ਰਹਿੰਦੇ ਹੋ। ਆਮਿਨਾ ਦੇ ਲਾਲ ਇੱਕ ਲਸ਼ਕਰ ਰਵਾਨਾ ਕਰਨ ਲੱਗੇ ਨੇ, ਉਹਦਾ ਸਿਪਾ ਸਲਾਰ ਉਸਾਮਾ ਨੂੰ ਬੁਲਾਇਆ, ਇਹ ਲਸ਼ਕਰ ਦੀਆਂ ਤਿਆਰੀਆਂ ਨੇ
ਇਧਰੋਂ ਲਸ਼ਕਰ ਦੀ ਰਵਾਨਗੀ ਦਾ ਵੇਲਾ ਆਮਿਨਾ ਦੇ ਲਾਲ ਦੀਆਂ ਤਬੀਅਤਾਂ ਜ਼ਿਆਦਾ ਖਰਾਬ ਹੋ ਗਈਆਂ ਇਹ ਲਸ਼ਕਰ ਇੰਤਜ਼ਾਰ ਕਰਦਾ ਆਮਿਨਾ ਦੇ ਲਾਲ ਠੀਕ ਹੋਣਗੇ ਅਸੀਂ ਰੁਕ ਜਾਵਾਂਗੇ ਚਲੇ ਜਾਵਾਂਗੇ ਇਧਰੋਂ ਆਮਿਨਾ ਦੇ ਲਾਲ ਲਈ ਸਲਾਤੂ ਅਸਲਾਮ ਆਹਿਸਤਾ ਆਹਿਸਤਾ ਆਪਣੇ ਅੱਲਾ ਨੂੰ ਪਿਆਰੇ ਹੋ ਗਏ ਨੇ ਇਹ ਲਸ਼ਕਰ ਜਿਹੜਾ ਜਾਨੋ ਰੁਕ ਜਾਂਦਾ ਹੈ ਆਮਿਨਾ ਦੇ ਲਾਲ ਅਲੈਹਿਸ ਸਲਾਤੂ ਅਸਲਾਮ ਦੇ ਪਿੱਛੋਂ ਸੈਯਦਨਾ ਅਬੂ ਬਕਰ ਸਿੱਦੀਕ ਦੀ ਬੈਤ ਕੀਤੀ ਗਈ ਹੈ ਅਜੇ ਬੈਤ ਦਾ ਅਮਲ ਮੁਕੰਮਲ ਹੁੰਦਾ ਹੈ ਹਜ਼ਰਤ ਅਬੂ ਬਕਰ ਸਿੱਦੀਕ ਰਜ਼ੀ ਅੱਲਾਹੁ ਤਾਲਾ ਨੂੰ ਆਦਰ ਦਿੰਦੇ ਨੇ ਲਸ਼ਕਰੇ ਉਸਾਮਾ ਦੀ ਰਵਾਨਗੀ ਦਾ ਨਬੀ ਦੇ ਯਾਰ ਆ ਗਏ ਨੇ ਕਹਿਣ ਲੱਗੇ ਐ ਅਬੂ ਬਕਰ ਜੀ ਦੀ ਮੇਰੇ ਸਾਥੀਓ ਕੀ ਕਹਿਣਾ ਚਾਹੁੰਦੇ ਹੋ ਆਉਂਦੇ ਨੇ ਕਈ ਕਬਾਇਲ ਇਸਲਾਮ ਤੋਂ ਫਿਰ ਗਏ ਨੇ ਕਈਆਂ ਨੇ ਕੁਝ ਕਹਿ ਦਿੱਤਾ ਕਈਆਂ ਨੇ ਹਮਲੇ ਦੀਆਂ ਤਿਆਰੀਆਂ ਕਰ ਲਈਆਂ ਦੁਸ਼ਮਣੀਆਂ ਪੈ ਗਈਆਂ ਨਬੀ ਦੇ ਜਾਣ ਤੋਂ ਬਾਅਦ ਅਜੇ ਇਹਨਾਂ ਲਸ਼ਕਰਾਂ ਦੀ ਮਦੀਨੇ ਜ਼ਰੂਰਤ ਹੈ ਇਹਨਾਂ ਨੂੰ ਅਜੇ ਰਵਾਨਾ ਨਾ ਕਰੋ ਮੈਂ ਕੁਰਬਾਨ ਜਾਵਾਂ ਅਬੂ ਬਕਰ ਸਿੱਦੀਕ ਨੇ ਜਿਹੜਾ ਜੁਮਲਾ ਬੋਲਿਆ ਅੱਲਾਹ ਜ਼ੁਲ ਜਲਾਲ ਦੀ ਕਸਮ ਸੋਨੇ ਦਾ ਪਾਣੀ ਹੋਏ ਲਿਖਿਆ ਜਾਏ ਬੋਲੋ ਹੱਕ ਅਦਾ ਹੋ ਸਕਦਾ ਨਹੀਂ ਹੋ ਸਕਦਾ ਅਬੂ ਬਕਰ ਸਿੱਦੀਕ ਕੀ ਆਉਂਦੇ ਨੇ ਵੱਲਜ਼ੀ ਨਫਸੋ ਅਬੀ ਬਕਰਨ ਬਯਦੇ ਲੌਜ਼ਨਨ ਤੋ ਅਨਸਿਬਾ ਤਖਦਿਵਨੀ ਲਨਫਜ਼ਦੁ ਬਾਜ਼ਾ ਉਸਾਮਤ ਕਮਾ ਅਮਰ ਬਈ ਰਸੂਲੁਲਲਾਹ ਵਲੌ ਲਮ ਯਬਕਾ ਫਿਲ ਕੁਰਾ ਗੈਰੀ ਲਨਫਜ਼ਦੁ ਅਬੂ ਬਕਰ ਕਹਿਣ ਲੱਗੇ ਅਗਰ ਮੈਨੂੰ ਪਤਾ ਚੱਲ ਜਾਏ ਇਹ ਲਸ਼ਕਰ ਦੇ ਜਾਣ ਤੋਂ ਬਾਅਦ ਮੈਂ ਇਕੱਲੇ ਨੇ ਮਦੀਨੇ ਦੇ ਅੰਦਰ ਰਹਿ ਜਾਣਾ ਹੈ ਇਹ ਲਸ਼ਕਰ ਦੇ ਜਾਣ ਤੋਂ ਬਾਅਦ ਮੈਂ ਇਕੱਲੇ ਨੇ ਇਸ ਮਦੀਨੇ ਦੀ ਬਸਤੀ ਦੇ ਅੰਦਰ ਰਹਿ ਜਾਣਾ ਹੈ ਤੇ ਜੰਗਲ ਦੇ ਦਰਿੰਦੇ ਮਦੀਨੇ ਤੇ ਹਮਲਾ ਆਵਣੇ ਅਬੂ ਬਕਰ ਨੂੰ ਚੀਰਨਾ ਤੇ ਫਾੜਨਾ ਚਾਹੁੰਦੇ ਨੇ ਅਬੂ ਬਕਰ ਨੂੰ ਬਚਾਉਣ ਲਈ ਸਵਾਏ ਲਸ਼ਕਰ ਦੇ ਸਿਪਾਹੀਆਂ ਤੋਂ ਔਰ ਕੋਈ ਨਾ ਹੋਏ ਅੱਲਾਹ ਜ਼ੁਲ ਜਲਾਲ ਦੀ ਕਸਮ ਹੈ ਮੈਂ ਆਪਣੀ ਜਾਨ ਵੱਲ ਨਹੀਂ ਵੇਖਾਂਗਾ ਬਲਕਿ ਆਮਿਨਾ ਦੇ ਲਾਲ ਦਾ ਆਦਰ ਸਮਝ ਕੇ ਫਿਰ ਵੀ ਇਸ ਲਸ਼ਕਰ ਨੂੰ ਰਵਾਨਾ ਕਰ ਦਿਆਂਗਾ ਫਰਮਾਇਆ ਕਿ ਮੈਨੂੰ ਪਤਾ ਚੱਲ ਜਾਏ ਜੰਗਲ ਦੇ ਦਰਿੰਦੇ ਅਬੂ ਬਕਰ ਤੈਨੂੰ ਫਾੜਨਾ ਚੀਰਨਾ ਚਾਹੁੰਦੇ ਨੇ ਔਰ ਸਵਾਏ ਇਸ ਲਸ਼ਕਰ ਤੋਂ ਕੋਈ ਬਚਾ ਨਹੀਂ ਸਕਦਾ ਕਾਬੇ ਦੇ ਰੱਬ ਦੀ ਕਸਮ ਆਪਣੀ ਜਾਨ ਦੀ ਪਰਵਾਹ ਨਾ ਕਰ ਬਲਕਿ ਨਬੀ ਦਾ ਆਰਡਰ ਸਮਝ ਕੇ ਆਪਣੇ ਆਪ ਨੂੰ ਦਰਿੰਦਿਆਂ ਦੇ ਹਵਾਲੇ ਤੇ ਲਸ਼ਕਰ ਰਵਾਨਾ ਕਰਦੇ ਆ ਐਵੇਂ ਅਤਾ ਤੇ ਮੁਸਤਫਾ ਅਸੀਂ ਮਸਲਤ ਦਾ ਤਕਾਜ਼ਾ ਐਵੇਂ ਹਜ਼ਰਤ ਜੀ ਰਿਸ਼ਤੇਦਾਰੀਆਂ ਨੇ ਹਜ਼ਰਤ ਜੀ ਪਰੇਸ਼ਾਨੀਆਂ ਆਉਂਦੀਆਂ ਨੇ ਅਸੀਂ ਰਿਸ਼ਤੇ ਤੈਅ ਕੀਤੇ ਨੇ ਉਹ ਕਾਬੇ ਦੇ ਰੱਬ ਦੀ ਕਸਮ ਅਤਾ ਤੇ ਮੁਸਤਫਾ ਦੇ ਬਾਰੇ ਐਵੇਂ ਹਦੀਸ ਦਾ ਪੈਗਾਮ ਐਵੇਂ ਮੇਰਾ ਮਨ ਹਜ਼ਰ ਮਸਲਾ ਕਹਵੇ ਕਾਇਨਾਤ ਬਦਲ ਸਕਦੀ ਹੈ ਆਮਿਨਾ ਦੇ ਲਾਲ ਦੇ ਆਰਡਰ ਨੂੰ ਟਾਲਿਆ ਨਹੀਂ ਜਾ ਸਕਦਾ ਮੁਸੱਵਰ ਖੈਂਚ ਉਹ ਨਕਸ਼ਾ ਕਿ ਜਿਸ ਮੈਂ ਇਹ ਸਫਾਈ ਹੋ ਇਧਰ ਫਰਮਾਨੇ ਮੁਹੰਮਦ ਹੋ ਉਧਰ ਗਰਦਨ ਝੁਕਾਈ ਹੋ ਐਵੇ ਮੇਰਾ ਪੈਗਾਮ ਇਹ ਮੇਰਾ ਮਨ ਹਜ਼ਰ ਮੇਰਾ ਮਸਲਾ ਕਿ ਅਤਾ ਦੇ ਮੁਸਤਫਾ ਦੇ ਬਾਰੇ ਤੂੰ ਔਰ ਕੌਲ ਪੇਸ਼ ਕਰੇ ਔਰ ਇਮਾਮ ਪੇਸ਼ ਕਰੇ ਅੱਲਾਹ ਜ਼ੁਲ ਜਲਾਲ ਦੀ ਕਸਮ ਇੱਕ ਦਿਨ ਨਾ ਸੈਯਦ ਨਾ ਅਬੂ ਹਜ਼ਰਤ ਉਮਰੇ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਹੱਥ ਦੇ ਅੰਦਰ ਤੁਰਾਤ ਦੇ ਵਰਕੇ ਫੜੇ ਨੇ ਉਮਰ ਲੈ ਕੇ ਤੁਰਿਆ ਆਉਂਦਾ ਜਸਟ ਮੁਤਾਲਿਆ ਕਰਦਾ ਆਉਂਦਾ ਪੜ੍ਹਦਾ ਆਉਂਦਾ ਆਮਿਨਾ ਦੇ ਲਾਲ ਦੀਆਂ ਨਜ਼ਰਾਂ ਪਈਆਂ ਆਕਾ ਦਾ ਚਿਹਰਾ ਗੁੱਸੇ ਨਾਲ ਸੁਰਖ ਹੋ ਜਾਂਦਾ ਹੈ ਹਜ਼ਰਤ ਅਬੂ ਬਕਰ ਸਿੱਦੀਕ ਨੇ ਰਜ਼ੀ ਅੱਲਾਹ ਤਾਲਾ ਅਨਹੁ ਇੱਕ ਨਜ਼ਰ ਉਮਰ ਵੱਲੇ ਵੇਖਿਆ ਇੱਕ ਨਜ਼ਰ ਆਮਿਨਾ ਦੇ ਲਾਲ ਦੇ ਮੁਖੜੇ ਵੱਲੇ ਵੇਖਿਆ ਜਲਦੀ ਨਾਲ ਤੁਰਾਤ ਦਾ ਵਰਕਾ ਖਿੱਚ ਕੇ ਇਹਨੂੰ ਜਨਾਬ ਮਚੋੜ ਦਿੱਤਾ ਉਮਰ ਵੇਂਦਾ ਨਹੀਂ ਹੋ ਆਮਿਨਾ ਦੇ ਲਾਲ ਗੁੱਸੇ 'ਚ ਆ ਗਏ ਨੇ ਤੇ ਅਬੂ ਬਕਰ ਤੇਰੀ ਫਹਿਮੋ ਫਰਾਸਤ ਤੋਂ ਸਦਕੇ ਜਾਵਾਂ ਨਾਲ ਹੀ ਆਉਂਦੇ ਨੇ
رضیت باللہ ربن و بالاسلام دینن و بمحمد نبین صلی اللہ علیہ وسلم. اسی اللہ دے رب ہون تے راضی ہاں, اسی اسلام دے دین ہون تے راضی ہاں, اسی تواڈے نبی ہون تے راضی ہاں. آمینا دلال علیہ الصلوۃ والسلام. ذرا کو غصہ ٹھنڈا ہوندا ہے, آقا فرماندے نے عمر اے تو تے تورات دا ورقہ چکی پھرنا ہے نا, عمر تورات والا موسیٰ بھی آ جائے اونوں بھی اجازت تورات دے مطالعے دے نہیں, بلکہ اونوں بھی میں محمد دا کلمہ پڑھ کے میری تابع داری کرنی پے گی. وَإِذَا أَخَذَ اللَّهُ مِيثَاقَ النَّبِيِّينَ لَمَا آتَيْتُكُم مِّن كِتَابٍ وَحِكْمَةٍ ثُمَّ جَاءَكُمْ رَسُولٌ مُصَدِّقٌ لِّمَا مَعَكُمْ لَتُؤْمِنُنَّ بِهِ وَلَتَنصُرُنَّهُ قَالَ أَقْرَرْتُمْ وَأَخَذْتُمْ تم على ذلكم اسری قالوا اقررنا قال فاسعدوا وانا معكم من الصادقين. نبیاں دے وعدے ہو گئے نے, آمینہ دے لال نو ہی مننا ہے. آقا دے دور اندر آقا دی اطاعت ہی چلے گی. آ ویکھنا نویں نویں مسلمان آ رہے نے, تو تے اوراں دیاں گدیاں اوراں دیاں گلاں اوراں دیاں کتاباں اوراں دیاں فقہ لے کے پھرنا ہے. آ تینوں میں ایک اور گل سنا دیاں. آمینہ دے لال جناب محمد صلی اللہ علیہ وسلم دے کول نویں نویں مسلمان آدھے نے, کہن لگے اللہ دے نبی جی اسی نویں نویں یہودیت عیسائیت تو آئے ہاں, ساڈا ایک مشورہ مان لو. آقا فرماندے نے بولو کی آدھے ہو؟ اللہ دے نبی جی سارا دن قرآن و حدیث تے عمل کر لیا کریے, تے رات اسی تورات و انجیل تے عمل کریا کریے, یا کدی کدی قرآن تے کدی کدی تورات و انجیل دے. میں رب دا واسطہ دے کے تواڈے کولوں پوچھنا, ایمان دسو تورات تے انجیل کتھوں آئی ہے؟ اچھی بولو. اے کتاباں کیڑیاں نے؟ اللہ دیاں نے, منزل من اللہ نے. آمینہ دلال اجے خاموش نے, آسمان تو رب دا قرآن آ جاندا ہے. یا ایھا الذین آمنوا ادخلوا في السلم كافة ولا تتبعوا خطوات الشيطان إنه لكم عدو مبين. وإيمان والو پورے دے پورے اسلام میں داخل ہو جاؤ, شیطان دے قدماں دی پیروی کرنی قرآن دے آن دے بعد, آمینہ دلال دے فرمان دے آن دے بعد, تہانوں کوئی تورات وال لے کے جائے وہ بھی شیطان ہے, کوئی انجیل وال لے کے جائے وہ بھی شیطان ہے, تے جے ادھر ادھر لے کے جائے تے او دا فیصلہ تسی آپ ہی کرنا ہے. اللہ اللہ کیوں؟ اللہ فرماندے نے یا ایھا الذین آمنوا اطیعوا اللہ و اطیعوا الرسول و اولی الامر منکم فان تنازعتم فی شیء فردوہ الی اللہ و الرسول ان کنتم تؤمنون بالله واليوم الآخر ذلك خير وأحسن تأويلا.
آؤ ذرا غور فرمانا حضرت عمر فاروق رضی اللہ تعالی عنہ حضرت اسود دے سامنے آئے آ کے کی آندے نے آندے نے حضرت زید بن اسلم روایت دے راوی نے وہ اپنے ابو تو روایت کردے نے زید یعنی اسلم تو حضرت عمر فاروق نو ویکھیا اے جناب حضرت اسود دے سامنے کھلو کے کہہ رہن لرکن قال لرکن اما واللہ انی لعالم انک حجر لا تضر ولا تنفع ولولا انی رأیت النبی استلمک ما استلمتک فاستلمہ ثم قال وما لنا للرمل انما كنا راينا به المشركين وقد اهلكهم الله ثم قال شيء صنعه النبي صلى الله عليه وسلم فلا نحب ان نتركه بخاری تے مسلم دے اندر حدیث موجود ہے کہن لگے او حضرت اسود اللہ ذل جلال دی قسم میں تینو کدی بھی بوسا نہ دینا تو نفع نقصان دا مالک نہیں ہے حضرت اسود تیری کوئی بھی اتھارٹی پاور نہیں ہے میں صرف تینو بوسا اس کر کے دین لگا وا میں آمینہ دے لال نو ویکھے ہے تینو بوسا دین دے سن تے نبی دی سنت سمجھ کے بوسا تینو اج عمر بھی دین لگا ہے حضرت اسود نو کسے سوال کیتا او تیرا رنگ تے اتنا کالا اے او تیرے اندر کیڑی خوبی اے تینو ہر کوئی چمن والا اے حضرت اسود نے اگوں جواب دیتا میرا رنگ تے اتنا کالا اے مینو ہر کوئی چمدا اس کر کے مینو چم گیا کملی والا تے دوجی بات حضرت عمر فاروق رمل کر رہے نے اے جناب بیت اللہ دے پہلے تین چکر ذرا اے جناب تھوڑا جہا ٹور دے نال تھوڑا جہا اکڑ دے نال باواں ہلا ہلا کے اللہ اللہ فرمان لگے او سانو کی ہے کہ اسی رمل کرنے پھرنے ہاں اللہ اللہ اے تیز کر کے کریدا سی کہ مشرکین بیٹھے نے انہاں نو پتہ لگ جائے مدینے دے اندر جا کے مدینے دیاں بیماریاں نے سانو کمزور نہیں کیتا اجے بھی اسی پورے جوبن دے اندر حضرت عمر آندے نے اج تے او مشرک ہلاک ہو گئے نے ایتھے سارے مومنی نے اسی پھر بھی رمل کردے پھرنے ہاں او دی وجہ اے وے آمینہ دے لال نے رمل کیتا ہے کعبے دے رب دی قسم اے عمر آندے نے جان تے جا سکدی اے جڑا کم مصطفیٰ نے کیتا ہے انہوں کدی چھڑیا نہیں جا سکتا او دی وجہ قرآن کہہ رہا ہے یا ایوہ الذین آمنوا اطیعوا اللہ و اطیعوا الرسول و اولی الامر منکم فان تنازعتم فی شیء فردوہ الی اللہ و الرسول ان کنتم تؤمنون باللہ والیوم الاخر ذالک خیر وآحسن تاویلا حضرت عمر فاروق رضی اللہ تعالی عنہ فرماندے نے ازی آمینہ دے لال کولو سنے ہے وا سبحان اللہ عبداللہ ابن عمر آندے نے میں عمر اپنے ابو کولو سنے ہے عمر آندے نے میں آمینہ دے لال کولو سنے ہے اللہ اللہ فرماندے نے آمینہ دے لال نے مینوں آکھے ہے ان اللہ ینہاکم اتحلفو بے آبائکم قال عمر فواللہ ما حلفت بے منذ سمعت النبی صلی اللہ علیہ وسلم اللہ اللہ ذاکرن ولا آسرن بخاری دے اندر حدیث موجود ہے آمینہ دلال کولو سنے ہے
ਜਦੋਂ ਵੀ ਕਸਮ ਚੁੱਕਣੀ ਹੈ ਉੱਚੀ ਬੋਲੋ, ਆਪਣੇ ਵੱਡਿਆਂ ਦੀ ਕਸਮ ਚੁੱਕਣੀ ਬੋਲੋ। ਇਹ ਹਦੀਸ ਮੈਂ ਤਾਂ ਕਰਕੇ ਤੁਹਾਨੂੰ ਦੱਸਣ ਲੱਗਾ, ਕਸਮ ਚੁੱਕਣੀ ਹੈ ਮੈਨੂੰ ਦੁੱਧ ਪੁੱਤ ਦੀ ਕਸਮ ਹੈ। ਮੈਂ ਕਾਰੋਬਾਰੀ ਅੱਡੇ ਤੇ ਬੈਠਾ ਵਾਂ, ਰਿਜ਼ਕ ਦੇ ਅੱਡੇ ਤੇ ਆ, ਮੈਂ ਝੂਠ ਨਹੀਂ ਬੋਲਦਾ, ਮੈਨੂੰ ਇਹਦੀ ਕਸਮ ਹੈ। ਮਰਨ ਸ਼ੇਸ਼ ਤੇ, ਮਰਨ ਸ਼ੇਸ਼ ਪਤਾ ਨਹੀਂ ਕਿਹਨੂੰ ਆਉਂਦੇ ਨੇ, ਕੀ ਲਫ਼ਜ਼ ਨੇ ਜੀ ਇਹ ਮਰਨ ਸ਼ੇਸ਼ ਦੇ। ਅੱਜ ਕੱਲ੍ਹ ਮੋਟਰਸਾਈਕਲਾਂ ਨੂੰ ਵੀ ਇਹ ਹੀ ਆਉਂਦੇ ਨੇ, ਕਾਰਾਂ ਨੂੰ ਵੀ ਇਹ ਹੀ ਆਉਂਦੇ ਨੇ। ਮੈਂ ਕਈਆਂ ਕੋਲੋਂ ਸੁਣਿਆ ਮੋਟਰਸਾਈਕਲ ਤੇ ਬੈਠਾ ਹੁੰਦਾ, ਮਰਨ ਸ਼ੇਸ਼ ਤੇ ਬੈਠਾ। ਮੈਂ ਕਿਹਾ ਕਿਤੇ ਮਰ ਨਾ ਜਾਈ ਇਸ ਤੋਂ ਪਹਿਲੇ ਤੋਬਾ ਕਰ ਲੈ। ਮੰਜੇ ਤੇ ਬੈਠਾ ਤੇ ਮਰਨ ਸ਼ੇਸ਼ ਤੇ ਬੈਠਾ, ਅੱਲਾ ਅੱਲਾ ਆਉਂਦਾ ਏ। ਉਹ ਕਰਮਾਂ ਵਾਲੀ ਆਉਂਦੀ ਏ, ਮੈਨੂੰ ਵਾਕਈ ਤੁਸੀਂ ਸੂਟ ਲਿਆ ਕੇ ਦਿਓਗੇ ਕੱਲ੍ਹ ਨੂੰ? ਪੱਕਾ, ਮੈਨੂੰ ਤੇਰੀ ਕਸਮ ਹੈ, ਹੈ ਮੈਨੂੰ ਤੇਰੀ ਕਸਮ ਹੈ। ਲੈ ਰੱਖ ਆਪਣੇ ਪੁੱਤ ਦੇ ਸਿਰ ਦੇ ਹੱਥ, ਮੈਨੂੰ ਇਹਦੀ ਕਸਮ ਹੈ, ਮੈਨੂੰ ਮੇਰੀ ਮਾਂ ਦੀ ਕਸਮ ਹੈ, ਮੈਨੂੰ ਮੇਰੀ ਮਰੀ ਮਾਂ ਦੀ ਕਸਮ। ਐਵੇਂ ਰਗੜਾ ਫੇਰੀ ਆਉਂਦੇ ਨੇ, ਓ ਨਾ ਨਾ ਨਾ, ਕਾਬੇ ਦੇ ਰੱਬ ਦੀ ਕਸਮ ਹੈ। ਫਰਮਾਇਆ ਮਨ ਹਲਫਾ ਬਿਗੈਰ ਅੱਲਾ ਫਕਦ ਅਸਰਕਾ, ਜਿਹਨੇ ਅੱਲਾ ਤੋਂ ਇਲਾਵਾ ਕਿਸੇ ਦੀ ਕਸਮ ਚੁੱਕੀ ਉਹਨੇ ਸ਼ਿਰਕ ਕੀਤਾ, ਉਹਦੀ ਸਾਰੀ ਜ਼ਿੰਦਗੀ ਦੇ ਅੱਲਾ ਅਮਾਲ ਬਰਬਾਦ ਕਰ ਦਿੰਦੇ ਨੇ। ਫਰਮਾ ਜਿਹੜਾ ਵੀ ਕਸਮ ਖਾਏ ਅੱਲਾ ਦੀ ਖਾਏ, ਨਹੀਂ ਤੇ ਚੁੱਪ ਰਹਿ। ਕਿਹਦੀ ਕਸਮ? ਉੱਚੀ ਬੋਲੋ, ਰੱਬ ਦੀ ਕਸਮ ਖਾਣੀ ਹੈ। ਇੱਧਰ ਉੱਧਰ ਦੀਆਂ ਕਸਮਾਂ ਖਾਣੀਆਂ ਨਹੀਂ ਖਾਣੀਆਂ। ਹਜ਼ਰਤ ਉਮਰ ਆਉਂਦੇ ਨੇ, ਅੱਲਾ ਜ਼ੁਲ ਜਲਾਲ ਦੀ ਕਸਮ ਹੈ, ਜਦੋਂ ਦੀ ਇਹ ਗੱਲ ਆਮਿਨਾ ਦੇ ਲਾਲ ਕੋਲੋਂ ਸੁਣ ਲਈ ਹੈ, ਕਦੀ ਵੀ ਸਿੱਧੀ ਜਾਂ ਇਸ਼ਾਰੇ ਕਿਨਾਰੇ ਨਾ ਅੱਲਾ ਤੋਂ ਇਲਾਵਾ ਕਦੀ ਕਿਸੇ ਦੀ ਕਸਮ ਚੁੱਕੀ ਹੀ ਨਹੀਂ। ਐਵੇਂ ਅਤਾਤ ਸਾਡੇ ਮੁਸਲਮਾਨ ਕਸਮਾਂ ਚੁੱਕੀ ਆਉਂਦੇ ਨੇ, ਇਹਨਾਂ ਨੂੰ ਭਾਰੀਆਂ ਵੀ ਕੋਈ ਨਹੀਂ ਲੱਗਦੀਆਂ। ਇਹਦੀ ਕਸਮ ਹੈ, ਉਹਦੀ ਕਸਮ ਹੈ, ਉਹਦੀ ਕਸਮ ਹੈ। ਔਰ ਨਾ ਸੱਜਣਾ ਨਾ ਮੇਰਿਆ ਵੀਰਾ, ਜਦੋਂ ਵੀ ਕਸਮ ਚੁੱਕਣੀ ਹੈ ਅੱਲਾ ਜ਼ੁਲ ਜਲਾਲ ਦੀ ਕਸਮ ਚੁੱਕਣੀ ਹੈ, ਅੱਲਾ ਅੱਲਾ ਇਹ ਵੀ ਨਾ ਫਰਮਾਨੀ ਅਤਾਤ ਕਰ ਮੇਰੇ ਪੈਗੰਬਰ ਦੀ, ਮੇਰੇ ਪੈਗੰਬਰ ਦੇ ਪਿੱਛੇ ਲੱਗ ਜਾ, ਵਾਹ ਮੈਂ ਕੁਰਬਾਨ ਜਾਵਾਂ। ਇੱਕ ਦਿਨ ਆਮਿਨਾ ਦੇ ਲਾਲ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਦੇਖਿਆ ਨਬੀ ਦਾ ਇੱਕ ਯਾਰ ਤੁਰਿਆ ਆਉਂਦਾ, ਸੋਨੇ ਦੀ ਅੰਗੂਠੀ ਪਾਈ ਹੈ। ਆਮਿਨਾ ਦੇ ਲਾਲ ਨੇ ਵੇਖੀ ਅੰਗੂਠੀ, ਗੁੱਸੇ ਨਾਲ ਉਤਾਰ ਦਿੱਤੀ ਹੈ। ਆਕਾ ਨੇ ਅੰਗੂਠੀ ਅੰਜ ਸੁੱਟ ਦਿੱਤੀ ਹੈ, ਆਕਾ ਚਲੇ ਗਏ ਨੇ। ਅੱਲਾ ਅੱਲਾ ਤੇ ਜੱਗਾਂ ਦੇ ਪੀਰ ਲਈ ਸਲਾਮ ਨੇ ਕੀ ਫਰਮਾਇਆ? ਅੱਲਾ ਫਰਮਾ, ਆਮਿਨਾ ਦੇ ਲਾਲ ਫਰਮਾਉਂਦੇ ਨੇ, ਅੰਨਾ ਰਸੂਲ ਅੱਲਾ ਰਾ ਖਾਤਿਮ ਮਿਨ ਜ਼ਹਬ ਨਫੀਆ ਦੇ ਰਜੁਲ ਫਨਜ਼ਾਹੁ ਫਤਰਾਹੁ ਵਕਾਲ ਯਾਮਦੁ ਅਹਦੁਕੁਮ ਇਲਾ ਜਮਰਤਿਮ ਮਿਨ النار فيجعلها في يديه فقيل للرجل بعد ما ذهب رسول الله صلى الله عليه وسلم خذ خاتمك انتفع به قال لا والله لا ਜ਼ੂ ਅਬਦਨ ਵਕਦ ਤਰਹੁ ਰਸੂਲੁਲ੍ਲਾਹ। ਮੁਸਲਮ ਦੇ ਅੰਦਰ ਹਦੀਸ ਪਾਕ ਮੌਜੂਦ ਹੈ, ਆਮਿਨਾ ਦੇ ਲਾਲ ਨੇ ਅੰਗੂਠੀ ਸੁੱਟੀ ਹੈ, ਨਾਲ ਫਰਮਾਉਂਦੇ ਨੇ ਤੁਹਾਨੂੰ ਇਰਾਦਾ ਤਨ ਅੱਗ ਦਾ ਅੰਗਾਰਾ ਹੱਥ ਵਿੱਚ ਲੈਣ ਦਾ ਸ਼ੌਕ ਕਦੋਂ ਦਾ ਪੈ ਗਿਆ ਹੈ? ਸੁੱਟ ਦਿੱਤੀ ਹੈ, ਆਕਾ ਚਲੇ ਗਏ ਨੇ। ਸਿਹਾਬਾ ਕਹਿਣ ਲੱਗੇ ਆਇੰਦਾ ਅੰਗੂਠੀ ਨਾ ਪਾਈ, ਚੁੱਕ ਲੈ ਕਿਤੇ ਕੰਮ ਆਏਗੀ, ਜਾ ਕੇ ਵੇਚ ਦੇ, ਜਾ ਕੇ ਆਪਣੀ ਬਹਿਣ ਨੂੰ ਦੇ ਦੇ, ਆਪਣੀ ਬੇਟੀ ਨੂੰ ਦੇ ਦੇ,
ਆਪਣੀ ਬੀਵੀ ਨੂੰ ਦੇ ਦੇ ਕਿਉਂਕਿ ਨਬੀ ਦੇ ਉਤਾਰਨ ਦਾ ਮਕਸਦ ਇਹ ਵੇ ਕਿ ਅੰਗੂਠੀ ਮਰਦ ਦੇ ਹੱਥ 'ਚ ਨਹੀਂ ਹੋਣੀ ਚਾਹੀਦੀ। ਅੱਲਾ ਜ਼ੁਲ ਜਲਾਲ ਦੀ ਕਸਮ ਹੈ ਅਤਾਤ ਦਾ ਜਜ਼ਬਾ ਹੋਏ ਤੇ ਇੰਜ ਦਾ ਇਹ ਸਿਹਾਬੀ ਕੀ ਆਉਂਦਾ ਹੈ, ਅੱਲਾ ਦੀ ਕਸਮ ਮੈਂ ਉਸ ਅੰਗੂਠੀ ਵੱਲ ਵੇਖਣਾ ਵੀ ਗਵਾਰਾ ਨਹੀਂ ਕਰਦਾ ਜਿਹਨੂੰ ਮੇਰੇ ਮੁਹੰਮਦ ਨੇ ਗੁੱਸੇ ਨਾਲ ਸੁੱਟਿਆ ਹੈ। ਸੱਲੱਲਾਹੁ ਅਲੈਹਿ ਵਸ ਅੱਜ ਕੱਲ ਨਾ ਲੈ ਮੇਰਾ ਕੱਲਾ ਕੱਲਾ ਪੁੱਤ ਸੀ, ਮਾਰੇ ਮਰਦੇ ਸਨ ਜੇ ਮੇਰੇ ਪੁੱਤ ਨੂੰ ਸੋਨੇ ਦੀ ਅੰਗੂਠੀ ਪਾ ਦਿੰਦੇ। ਆ ਬੀਬੀ ਆ ਮੇਰੇ ਭਾਈ ਤਵੱਜੋ ਕਰ, ਇਹ ਤੂੰ ਸੋਨੇ ਦੀ ਅੰਗੂਠੀ ਨਹੀਂ, ਜਹਨਮ ਦੀ ਅੱਗ ਦਾ ਅੰਗਾਰਾ ਲੱਭਣ ਡਈ। ਆਪਣੇ ਜਵਾਈ ਨੂੰ ਕੀ ਪਾਇਆ, ਇਹ ਸੋਨੇ ਦੀ ਅੰਗੂਠੀ ਪਾਈ ਹੈ, ਯਾਨੀ ਆਉਂਦਿਆਂ ਹੀ ਉਹਦੇ ਹੱਥ ਜਹਨਮ ਦਾ ਅੱਗ ਦਾ ਅੰਗਾਰਾ ਦਿੱਤਾ ਤੇ ਫਿਰ ਸੁੱਖ ਲੱਭਦੇ ਆ। ਆ ਨਬੀ ਦੀ ਸ਼ਰੀਅਤ ਤੋਂ ਮੂੰਹ ਮੋੜ ਕੇ ਆਪਣੀ ਮਨਮਾਨੀ ਨਿਕਾਹ ਦੇ ਮੌਕੇ ਤੇ ਰਿਸ਼ਤਾ ਤੈਅ ਕਰਨ ਦੇ ਮੌਕੇ ਤੇ, ਔਰ ਜਿਸ ਰਿਸ਼ਤੇ ਦੀ ਇਬਤਦਾ ਨਬੀ ਦੀ ਨਾ ਫਰਮਾਨੀ ਔਰ ਜਹਨਮ ਦੇ ਅੱਗ ਦੇ ਅੰਗਾਰੇ ਦੇ ਤੋਹਫੇ ਤੋਂ ਹੋਏਗੀ, ਮੈਨੂੰ ਦੱਸ ਉਹ ਰਿਸ਼ਤੇ ਦਾ ਅੰਜਾਮ ਕੀ ਹੋਏਗਾ। ਆਂਦੇ ਨੇ ਹਜ਼ਰਤ ਜੀ ਸਕੂਨ ਬਰਬਾਦ ਹੋ ਗਿਆ ਨੇ, ਕਾਬੇ ਦੇ ਰੱਬ ਦੀ ਕਸਮ ਸਕੂਨ ਲੱਭਣਾ ਚਾਹੁੰਦਾ ਹੈ। ਯਾ ਅਯੂਹ ਅਲਜ਼ੀਨਾ ਆਮਨੂ ਅਤੀਉਲਲਾਹ ਵਾ ਅਤੀਉਰ ਰਸੂਲ ਵਾ ਉਲਿਲ ਅਮਰ ਮਿਨਕੁਮ ਫਾ ਇਨ ਤਨਾਜ਼ਾਤੁਮ ਫੀ ਸ਼ਈਅਨ ਫਰਦੂਹੁ ਇਲਲਾਹ ਵਰ ਰਸੂਲ ਇਨ ਕੁਨਤੁਮ ਤੁਮਿਨੂਨਾ ਬਿੱਲਾਹ ਵਲ ਯੌਮਿਲ ਆਖਰ ਜ਼ਾਲਿਕਾ ਖੈਰੁਨ ਵਾ ਅਹਸਨੁ ਤਾਵੀਲਾ। ਰਿਸ਼ਤੇ ਦੀ ਇਬਤਦਾ ਕਰ ਮੇਰੇ ਪੈਗੰਬਰ ਦੇ ਆਰਡਰ ਤੋਂ, ਮੇਰੇ ਪੈਗੰਬਰ ਦੀ ਸੁਨਤ ਤੇ ਅਮਲ ਕਰਦੇ ਆ ਇਬਤਦਾ ਕਰ। ਇੱਕ ਅੰਸਾਰੀ ਸਿਹਾਬੀ ਆਉਂਦਾ, ਆ ਕੇ ਕਹਿਣ ਲੱਗਾ ਅੱਲਾ ਦੇ ਨਬੀ ਜੀ ਮੇਰੀ ਬੇਟੀ ਹੈ ਤੇ ਕਿਤੇ ਰਿਸ਼ਤਾ ਵੇਖਿਆ ਜੇ। ਅੱਲਾ ਅੱਲਾ ਦਿਨ ਗੁਜ਼ਰ ਗਿਆ ਨੇ, ਇਧਰੋਂ ਜਨਾਬ ਇੱਕ ਵੇਲਾ ਆਉਂਦਾ, ਇੱਕ ਜਨਾਬ ਕਾਲੇ ਜਿਹਾ ਰੰਗ ਦਾ ਸਿਹਾਬੀ ਹੈ, ਜੁਲੈਬੀਬੇ ਦਾ ਨਾਂ ਹੈ, ਇਹਦੇ ਜਨਾਬ ਮੂੰਹ ਤੇ ਮਾਤਾ ਦੇ ਦਾਗ ਨੇ, ਛੋਟਾ ਜਿਹਾ ਰਕਾ ਤੇ ਔਰ ਜਨਾਬ ਕਾਲਾ ਜਿਹਾ ਰੰਗ ਹੈ। ਅੱਲਾ ਦੇ ਨਬੀ ਦੇ ਕੋਲ ਆਉਂਦਾ, ਕਹਿਣ ਲੱਗਾ ਅੱਲਾ ਦੇ ਨਬੀ ਜੀ ਮੇਰੇ ਲਈ ਕਿਤੋਂ ਰਿਸ਼ਤੇ ਦਾ ਇੰਤਜ਼ਾਮ ਕਰਦੇ ਹੋ? ਆਮਿਨਾ ਦੇ ਲਾਲ ਫਰਮਾਉਂਦੇ ਨੇ ਫਲਾਣੇ ਬੂਹੇ ਤੇ ਚੱਲਾ, ਜਾ ਕੇ ਦਰਵਾਜ਼ਾ ਖਟਖਟਾ, ਮੈਂ ਮੁਹੰਮਦ ਦਾ ਪੈਗਾਮ ਦੇ ਦੇਈ। ਅੱਲਾ ਅੱਲਾ ਸੱਲੱਲਾਹੁ ਅਲੈਹਿ ਵਸੱਲਮ, ਤੈਨੂੰ ਰਿਸ਼ਤਾ ਮਿਲ ਜਾਏਗਾ। ਇਹ ਦਰਵਾਜ਼ੇ ਤੇ ਗਿਆ, ਇਹਨੇ ਜਾ ਕੇ ਬੂਹਾ ਖਟਖਟਾਇਆ, ਕਹਿਣ ਲੱਗਾ ਅਦਰੋ ਜਨਾਬ ਅੰਸਾਰੀ ਸਿਹਾਬੀ ਨਿਕਲਦਾ, ਬੜਾ ਅਮੀਰ ਮਦੀਨੇ ਦੇ ਅੰਦਰ, ਉਹਦੇ ਅੰਸਾਰੀ ਸਿਹਾਬੀ ਜਿਹੜਾ ਅੱਲਾ ਅੱਲਾ ਬਾਹਰ ਆਇਆ ਨਾ ਤੇ ਇਹ ਜੁਲੈਬੀ ਅੱਗੇ ਖੜਾ, ਜੀ ਕਿੱਧਰ ਆਇਓ, ਤਸ਼ਰੀਫ ਰੱਖੋ ਬੈਠੋ। ਕਹਿਣ ਲੱਗਾ ਮੈਨੂੰ ਆਮਿਨਾ ਦੇ ਲਾਲ ਨੇ ਭੇਜੇ ਆਏ, ਜੱਗਾਂ ਦੇ ਪੀਰ ਤੇਰੀ ਬੇਟੀ ਮੇਰੇ ਵਾਸਤੇ ਰਿਸ਼ਤਾ ਮੰਗਦੇ ਨੇ, ਮੈਂ ਰਿਸ਼ਤਾ ਲੈਣ ਆਇਆ। ਅੰਸਾਰੀ ਸਿਹਾਬੀ ਕਦੀ ਜੁਲੈਬੀ ਪੱਲੇ ਵੇਂਦਾ, ਕਦੀ ਨਬੀ ਦਾ ਆਰਡਰ ਵੇਂਦਾ, ਸੋਚਦਾ ਸੋਚਦਾ ਅੰਦਰ ਚਲਾ ਗਿਆ। ਜਾ ਕੇ ਆਪਣੀ ਬੀਵੀ ਨੂੰ ਆਉਂਦਾ, ਨਿਕਰਮਾ ਵਾਲੀਏ ਜਿਹੜੀ ਬੇਟੀ ਦਾ ਰਿਸ਼ਤਾ ਕਰਨਾ ਚਾਹੁੰਦੇ ਸਾਂ, ਅੱਜ ਅੰਜਾਂ 'ਚ ਬੰਦਾ ਆਇਆ, ਕਾਲਾ ਜਿਹਾ ਰੰਗ ਹੈ, ਛੋਟਾ ਜਿਹਾ ਕੱਦ ਹੈ, ਮੋਟੇ ਮੋਟੇ ਹੌਂਡ ਨੇ, ਮੂੰਹ 'ਤੇ ਮਾਤਾ ਦੇ ਦਾਗ ਨੇ, ਗਰੀਬ ਹੈ, ਮਕਾਨ ਆਪਣਾ ਕੋਈ ਨਹੀਂ, ਦੁਕਾਨ ਆਪਣੀ ਕੋਈ ਨਹੀਂ, ਰੋਟੀ ਵੀ ਡੰਗ ਦੇ ਡੰਗ ਚੱਲੇ ਤੇ ਚੱਲੇ ਨਹੀਂ ਤੇ ਫਾਕੇ ਚੱਲਦੇ ਨੇ। ਬੂਹੇ 'ਤੇ ਆਇਆ, ਆਮਿਨਾ ਦੇ ਲਾਲ ਨੇ ਤੇਰੀ ਬੇਟੀ ਦਾ ਰਿਸ਼ਤਾ ਕਹਿ ਕੇ ਭੇਜੇ ਆਏ, ਤੇਰਾ ਕੀ ਖਿਆਲ ਹੈ? ਇਹ ਕਹਿਣ ਲੱਗੀ ਇੰਜ ਦਾ ਰਿਸ਼ਤਾ ਤੇ ਨਹੀਂ ਨਾ ਕਿਹਾ, ਸਾਨੂੰ ਇਹ ਰਿਸ਼ਤਾ ਕਬੂਲ ਨਹੀਂ, ਜਾ ਉਹਨੂੰ ਜਾ ਕੇ ਕਹਿ ਦਿਓ, ਅੱਲਾ ਦੇ ਨਬੀ ਨੂੰ ਕਹਿਓ ਕਿ ਬਰਾਬਰ ਦਾ ਕੋਈ ਜੋੜ ਲੱਭ ਕੇ ਦੇਣ। ਇਹ ਜਨਾਬ ਅੰਸਾਰੀ ਤੇ ਦੀ ਬੀਵੀ ਗੱਲਾਂ ਕਰ ਰਹੇ ਨੇ, ਇਹਨਾਂ ਦੀ ਬੇਟੀ ਪਿੱਛੇ ਗੱਲਾਂ ਸੁਣਦੀ ਪਈ ਹੈ। ਇਹਨੇ ਜਦੋਂ ਵੇਖਿਆ ਆਪੂ ਜੀ ਦਰਵਾਜ਼ੇ ਵੱਲ ਜਾਣ ਲੱਗੇ ਨੇ,
ਪਿੱਛੇ ਦੌੜ ਕੇ ਆਈ ਹੈ ਆ ਕੇ ਕਹਿਣ ਲੱਗੀ ਅੱਪੂ ਜੀ ਕੀ ਗੱਲ ਹੈ ਕੀ ਸਲਾਹਾਂ ਕੀ ਮਸ਼ਵਰੇ ਕਹਿਣ ਲੱਗੇ ਨੀ ਬੇਟੀ ਇੰਜ ਇੰਜ ਦੀਆਂ ਗੱਲਾਂ ਨੇ ਬੇਟੀ ਕਹਿਣ ਲੱਗੀ ਆਉਣ ਵਾਲੇ ਵੱਲ ਨਾ ਵੇਖੋ ਇਹਦੇ ਭੇਜਣ ਵਾਲੇ ਵੱਲ ਤੇ ਨਜ਼ਰ ਮਾਰੋ ਨਾ ਅੱਬੂ ਜੀ ਮੈਨੂੰ ਕੋਈ ਇਤਰਾਜ਼ ਨਹੀਂ ਮੈਂ ਇਹਦੇ ਨਾਲ ਹੀ ਸ਼ਾਦੀ ਕਰਾਉਣੀ ਹੈ ਕਿਉਂਕਿ ਇਹਦਾ ਫੈਸਲਾ ਆਮਿਨਾ ਦੇ ਲਾਲ ਨੇ ਦਿੱਤਾ ਮੇਰੀ ਜ਼ਿੰਦਗੀ ਰੁੜ ਜਾਏ ਮਰ ਜਾਵਾਂ ਕੱਖ ਨਾ ਲੱਭੇ ਖਾਣ ਨੂੰ ਲੇਕਿਨ ਇਹ ਤੇ ਫਖਰ ਹੋਏਗਾ ਮੇਰਾ ਰਿਸ਼ਤਾ ਆਮਿਨਾ ਦੇ ਲਾਲ ਨੇ ਕਰਵਾਇਆ ਆਕਾ ਦੇ ਆਡਰ ਤੇ ਰਿਸ਼ਤਾ ਹੋਇਆ ਅੱਲਾ ਅੱਲਾ ਤੇ ਕਹਿੰਦੇ ਅਹਲੇ ਦਿਲ ਨੇ ਤਰਜਮਾ ਕੀਤਾ ਆਉਂਦੇ ਨੇ ਸੋਨੇ ਨੇ ਭੇਜਿਆ ਬੰਦਾ ਇੱਕ ਕਾਲੇ ਜੈ ਰੰਗ ਦਾ ਸਾਡੇ ਕੋਲੋਂ ਰਿਸ਼ਤਾ ਆ ਕੇ ਉਹ ਬੇਟੀ ਦਾ ਮੰਗਦਾ ਹੈ ਇਹ ਗਰੀਬ ਪੱਲੇ ਆਟਾ ਕੋਈ ਨੀ ਡੰਗਦਾ ਤੂੰ ਦਈਂ ਸਲਾਮ ਮੇਰੇ ਤਾਈਂ ਆਖਦੀ ਹੈ ਔਰਤ ਸਾਨੂੰ ਉਜ਼ਰ ਨਾ ਕਾਈ ਜੇ ਭੇਜੇ ਆਏ ਉਹਨੂੰ ਪਾਕ ਨਬੀ ਇਲਾਹੀ ਪਰ ਰੰਗ ਦਾ ਇਹ ਕਾਲਾ ਇਨੀ ਗੱਲ ਸੁਣਾਈ ਹੋਰ ਕੋਈ ਉਜ਼ਰ ਸਾਨੂੰ ਨਾਈ ਇਹ ਗੱਲਾਂ ਸੁਣ ਕੇ ਬੇਟੀ ਆ ਗਈ ਆਖਦੀ ਹੈ ਲੜਕੀ ਅੰਮਾ ਬਸ ਕਰ ਜਾਣ ਦੇ ਆਖਦੀ ਹੈ ਲੜਕੀ ਅੰਮਾ ਆਖਦੀ ਅੱਲਾ ਦੁਲ ਜਲਾਲ ਦੀ ਕਸਮ ਹੈ ਜੁਮਲਿਆਂ ਨੇ ਦਿਲ ਖਿੱਚ ਲਿਆ ਆਖਦੀ ਹੈ ਲੜਕੀ ਅੰਮਾ ਬਸ ਕਰ ਜਾਣ ਦੇ ਇਹ ਕਾਲੇ ਤੇ ਗੋਰੇ ਇਹਨੇ ਕੰਮ ਰਹਿਮਾਨ ਦੇ ਅਸੀਂ ਹੁਕਮ ਦੇ ਬੱਦੇ ਖਾਦਮ ਨਬੀ ਸੁਲਤਾਨ ਦੇ ਗੁੰਜੈਸ ਇਨਕਾਰ ਇੱਥੇ ਨਹੀਂ ਯਾ ਅਯੂਹ ਅੱਲਜ਼ੀਨਾ ਆਮਨੂ ਅਤੀਉਲਲਾਹ ਵਾ ਅਤੀਉਰ ਰਸੂਲ ਵਾ ਉਲਿਲ ਅਮਰ ਮਿਨਕੁਮ ਫਇਨ ਤਨਾਜ਼ਤੁਮ ਫੀ ਸ਼ਈਅ ਫਰੁੱਦੂ ਇਲਲਾਹ ਵਰ ਰਸੂਲ ਇਨ ਕੁੰਤੁਮ ਤੁਮਿਨੂਨਾ ਬਿੱਲਾਹ ਵਲ ਯੌਮਿਲ ਆਖਿਰ ਜ਼ਾਲਿਕਾ ਖੈਰੁਨ ਵਾ ਅਹਸਨੁ ਤਅਵੀਲ ਅੰਮਾ ਜੀ ਐਸਾ ਬੈਠੀਆਂ ਬੈਠੀਆਂ ਕਿਦਾਂ ਆਉਂਦੀਆਂ ਨੇ ਅੱਲਾ ਅਨਸਾਰ ਦੀਆਂ ਬੀਬੀਆਂ 'ਤੇ ਰਹਿਮਤ ਕਰੇ ਅੱਲਾ ਅਨਸਾਰ ਦੀਆਂ ਬੀਬੀਆਂ 'ਤੇ ਰਹਿਮਤ ਕਰੇ ਪੁੱਛਣ ਵਾਲੀਆਂ ਪੁੱਛਦੀਆਂ ਨੇ ਅਨਸਾਰੀਆਂ ਦੀਆਂ ਬੀਬੀਆਂ 'ਤੇ ਕਿਉਂ ਕੱਲੀਆਂ ਦੁਆਵਾਂ ਫਰਮਾਨ ਲੱਗੀਆਂ ਪਰਦੇ ਦੀਆਂ ਐਤਾਂ ਇਸ਼ਾ ਦੀ ਨਮਾਜ਼ ਤੋਂ ਬਾਅਦ ਨਾਜ਼ਲ ਹੋਈਆਂ ਅਤੇ ਚਾਦਰਾਂ ਸਾਡੇ ਕਿਸੇ ਕੋਲ ਵੀ ਕੋਈ ਨਹੀਂ ਛੋਟੀਆਂ ਛੋਟੀਆਂ ਲੀਰਾਂ ਲੈ ਕੇ ਅਨਸਾਰ ਦੀਆਂ ਬੀਬੀਆਂ ਦੀਵੇ ਦੀਆਂ ਲਾਈਟਾਂ ਬਾਲ ਕੇ ਬਹਿ ਗਈਆਂ ਲੀਰਾਂ ਗੰਢਦੀਆਂ ਰਹੀਆਂ ਫਜਰ ਤੱਕ ਚਾਦਰਾਂ ਤਿਆਰ ਕਰਕੇ ਚਾਦਰਾਂ ਓੜ ਕੇ ਪਾਤਾ ਕਰਕੇ ਫਜਰ ਦੀ ਨਮਾਜ਼ ਅਦਾ ਕੀਤੀ ਹੈ ਉਜ਼ਰ ਪੇਸ਼ ਨਹੀਂ ਕੀਤਾ ਜਜ਼ਬਾ ਉਹ ਦੁਆ ਕਰਿਆ ਕਰ ਅੱਲਾ ਇਹ ਜਜ਼ਬਾ ਪੈਦਾ ਫਰਮਾ ਦੇ ਔਰ ਜਿਹੜਾ ਇਨਕਾਰ ਕਰਦਾ ਹੈ ਨਾ ਲਓ ਜੀ ਮੈਂ ਇੰਜ ਨਹੀਂ ਕਰ ਸਕਦਾ ਮੈਨੂੰ ਇੰਜ ਮਨਜ਼ੂਰ ਨਹੀਂ ਮੇਰੇ ਵਾਸਤੇ ਇੰਜ ਮੁਨਾਸਿਬ ਨਹੀਂ ਔਰ ਨਾ ਨਾ ਅੱਲਾ ਦੀ ਕਸਮ ਇੱਕ ਹਦੀਸ ਪਹੁੰਚ ਜਾਏ ਨਾ ਇੱਕ ਹਦੀਸ ਪਹੁੰਚ ਜਾਏ ਉਹਨੂੰ ਸੀਨੇ ਲਾ ਲਿਆ ਕਰ ਅੱਲਾ ਦੁਨੀਆਂ ਅਤੇ ਆਖਰਤ ਦੇ ਖਜ਼ਾਨੇ ਤੇਰੀ ਝੋਲੀ ਪਾ ਦੇ ਮੈਨੂੰ ਵਾਕਿਆ ਯਾਦ ਆ ਗਿਆ ਪਿਛਲੇ ਜੁਮੇ ਦਾ ਜ਼ਿਕਰ ਹੋ ਰਿਹਾ ਸੀ ਕਿਲ੍ਹਾ ਦੀਦਾਰ ਸਿੰਘ ਉੱਥੇ ਜਨਾਬ ਇੱਕ ਮੌਲਾਨਾ ਸਾਹਿਬ ਸਾਡੇ ਅੱਲਾ ਉਹਨਾਂ ਦੀ ਜ਼ਿੰਦਗੀ 'ਚ ਬਰਕਤ ਪਾਏ ਐਲਾਨ ਕਰਦੇ ਨੇ ਇਹ ਤਕਰੀਰ ਦੇ ਦੌਰਾਨ ਰਫਲ ਯਦੈਨ ਦੀਆਂ 450 ਹਦੀਸ ਨੇ ਮੈਂ ਨਾ ਵਿਖਾਵਾਂ ਮੇਰਾ ਸਰ ਕਲਮ ਕਰਦੇ ਹੋ ਸਪੀਕਰ ਚੱਲਦੇ ਪਏ ਸਨ ਅਤੇ ਨਾਲ ਦੀ ਮਸਜਿਦ ਦਾ ਸਦਰ ਕੋਠੇ 'ਤੇ ਸੁੱਤਾ ਉਹਦੇ ਕੰਨ 'ਚ ਆਵਾਜ਼ ਪਈ ਕਿ 450 ਹਦੀਸ ਰਫਲ ਯਦੈਨ ਦੀ ਅਤੇ ਅਸੀਂ ਕਿਉਂ ਨਹੀਂ ਕਰਦੇ ਉੱਥੋਂ ਰਾਤ 12:00 ਦਾ ਟਾਈਮ ਹੈ ਜਲਦੀ ਨਾ ਮੰਜੀ 'ਤੇ ਟਕਾ ਨਹੀਂ ਆਇਆ ਸਕੂਨ ਨਹੀਂ ਆਇਆ ਉਹ ਦੁਆ ਕਰ ਨਬੀ ਦੀ ਹਦੀਸ ਇੰਜ ਤੇਰੇ ਦਿਲ ਨੂੰ ਵੱਜੇ ਦੌੜਿਆ ਆਪਣੇ ਸ਼ੇਖ ਦਾ ਖਤੀਬ ਦਾ ਆਲਮ ਦੀਨ ਦਾ ਦਰਵਾਜ਼ਾ ਖਟਖਟਾਇਆ
ਸੁੱਤੇ ਨੂੰ ਉਠਾ ਲਿਆ। ਸਦਰ ਸਾਹਿਬ ਨੇ ਉੱਠਣਾ ਤਾਂ ਪੈਣਾ ਹੀ ਹੈ ਨਾ, ਉੱਠ ਕੇ ਬਾਹਰ ਆ ਗਿਆ। ਹਾਂਜੀ ਇਹ ਮੌਲੀ ਸਾਹਿਬ ਕਹਿ ਰਹੇ ਨੇ 400-450 ਦੀ ਸਿਰਫ ਅੱਜ ਦੇਣ ਦੀ, ਅਤੇ ਅਸੀਂ ਕਿਉਂ ਨਹੀਂ ਕਰਦੇ? ਉਹ ਕਹਿਣ ਲੱਗਾ ਮੌਲਵੀ ਝੂਠ ਬੋਲਦਾ, ਮੈਂ 5-7 ਹਦੀਸਾਂ ਨੇ ਸਾਰੀਆਂ। ਕਿੰਨੀਆਂ ਨੇ? ਇੰਨੀ ਗੱਲ ਸੁਣ ਕੇ ਨਾ ਉਹ ਆਉਂਦਾ ਮੈਂ ਵੀ ਠੰਡਾ ਪੈ ਗਿਆ, ਅੱਛਾ ਝੂਠ ਬੋਲਣ ਡਿਆ, ਜਾ ਕੇ ਮੰਜੇ 'ਤੇ ਪੈ ਗਿਆ। ਅਤੇ ਦੁਬਾਰਾ ਸੱਟ ਦਿਮਾਗ 'ਤੇ ਵੱਜੀ ਵੀ ਅਮਲ ਕਰਨ ਲਈ ਨਬੀ ਦਾ ਕਿੰਨੀ ਵਾਰੀ ਕਹਿਣਾ ਜ਼ਰੂਰੀ ਹੈ? ਉਹ ਬੋਲੋ ਤਾਂ ਸਹੀ, ਕਿੰਨੀ ਵਾਰੀ ਕਹਿਣਾ? ਇੱਕ ਵਾਰੀ। ਫਿਰ ਆਇਆ ਫਜਰ ਦੀ ਨਮਾਜ਼ ਤੋਂ ਪਹਿਲਾਂ ਹੀ ਪਹੁੰਚ ਗਿਆ। ਮੌਲੀ ਸਾਹਿਬ ਵੀ ਮਸੀਤੇ ਆਏ ਨਾ, ਮਿਲ ਕੇ ਅਦਬ ਨਾ ਆਉਂਦਾ, ਮੌਲਾਨਾ ਮੈਨੂੰ ਇਹ ਦੱਸੋ ਕਿ ਨਬੀ ਦੇ ਕਿਸੇ ਵੀ ਹੁਕਮ 'ਤੇ ਅਮਲ ਕਰਨ ਲਈ ਨਬੀ ਦਾ ਕਿੰਨੀ ਵਾਰੀ ਕਹਿਣਾ ਜ਼ਰੂਰੀ ਹੈ? ਇੱਥੇ ਅਸੀਂ ਜਜ਼ਬਾਤੀ ਹੋ ਜਾਂਦੇ, ਉਹ ਜਦ ਪਾਣੀ ਦਾ ਗਲਾਸ ਲਿਆਈ, ਉਹ ਯਾਰ ਪਾਣੀ ਦਾ ਗਲਾਸ ਫੜੀ, ਉਹ ਤੋਂ ਉਹ ਤੈਨੂੰ ਸੁਣਦਾ ਨਹੀਂ, 20 ਵਾਰੀ ਕਹਿ ਲਈ ਆਉਂਦੇ ਹਾਂ ਕਿ ਨਹੀਂ? ਉਹ ਬੋਲੋ ਤਾਂ ਸਹੀ, ਸਾਡੀ ਕੀ ਹੈਸੀਅਤ ਹੈ? ਗੁਨਾਹਗਾਰ ਆ, ਨਿਕੰਮੇ ਆ, ਅੱਲਾਹ ਦੀ ਕਸਮ 0/0 ਸਾਡੀ ਹੈਸੀਅਤ ਕਫੀਅਤ, ਅਤੇ ਸਾਡਾ ਜਲਾਲ ਸਾਹ ਨਹੀਂ ਲੈਂਦਾ, ਅਤੇ ਜਿਹਦੇ ਅਤਾਤ ਦਾ ਆਰਡਰ ਮੇਰਾ ਰੱਬ ਕਰੇ। ਆਂਦਾ ਦੱਸੋ ਕਿੰਨੀ ਵਾਰੀ? ਮੌਲਵੀ ਸਾਹਿਬ ਦੇ ਦਿਮਾਗ 'ਤੇ ਟੱਲੀ ਖੜਕ ਗਈ, 5-7 ਵਾਰੀ ਤਾਂ ਮੈਂ ਵੀ ਮੰਨ ਗਿਆ। ਆਂਦਾ ਮੈਂ ਨਮਾਜ਼ ਤੋਂ ਬਾਅਦ ਦੱਸਣਾ। ਅੱਛਾ ਜੀ, ਨਮਾਜ਼ ਪੜ੍ਹੀ, ਸਲਾਮ ਫੇਰ ਕੇ ਨਾ ਐਨ ਮੂੰਹ ਹੀ ਨਹੀਂ ਕਰਦਾ, ਉੱਧਰ ਨੂੰ ਮੂੰਹ ਕਰਕੇ ਬੈਠਾ, ਮਾੜਾ ਵਹਿੰਦਾ ਜੇ ਪਿੱਛੇ ਬੈਠਾ, ਜ਼ਿਕਰ ਅਜ਼ਕਾਰ ਕਰਨ ਲੱਗ ਪਿਆ ਵੀ ਭੁੱਲ ਜਾਏਗਾ, ਤੁਰ ਜਾਏਗਾ। ਜ਼ਿਕਰ ਅਜ਼ਕਾਰ ਕੀਤਾ, ਅਸ਼ਰਾਕ ਤੱਕ ਬੈਠਾ ਰਿਹਾ, ਅਸ਼ਰਾਕ ਪੜ੍ਹੀ, ਪਿੱਛੇ ਸਦਰ ਸਾਹਿਬ ਨੇ ਵੀ ਅਸ਼ਰਾਕ ਪੜ੍ਹ ਲਈ। ਅਸ਼ਰਾਕ ਤੋਂ ਬਾਅਦ ਹੁਣ ਭੁੱਖ ਤਾਂ ਲੱਗੀ ਸੀ ਨਾ, ਘਰ 'ਤੇ ਜਾਣਾ ਸੀ ਨਾ, ਦੀਗਰ ਮਾਮਲਾਤ, ਪਿੱਛੇ ਮੁੜਿਆ ਨਾ। ਆਂਦਾ ਮੌਲਵੀ ਜੀ, ਨਬੀ ਦੇ ਕਿਸੇ ਵੀ ਹੁਕਮ 'ਤੇ ਅਮਲ ਕਰਨ ਲਈ ਨਬੀ ਦਾ ਕਿੰਨੀ ਵਾਰੀ ਕਹਿਣਾ ਜ਼ਰੂਰੀ ਹੈ? ਕਹਿਣ ਲੱਗਾ ਇੱਕ ਹੀ ਹਦੀਸ ਕਾਫੀ ਹੈ। ਆਂਦਾ ਰਫਾਈ ਦੇਣ ਦੀਆਂ ਤੇ 5-7 ਤੁਸੀਂ ਵੀ ਮੰਨ ਗਏ ਹੋ, ਰਫਾਈ ਦੇਣ ਦੀਆਂ ਤੇ 5-7 ਤੁਸੀਂ ਵੀ ਮੰਨ ਗਏ ਹੋ। ਤੇ ਅੱਗੋਂ ਪਤਾ ਕੀ ਆਂਦਾ? ਅੱਛਾ ਫਿਰ ਇਹਨੇ ਕਹਾ ਤੂੰ ਚੁੱਪ ਕਰਕੇ ਕਰ ਲਿਆ ਕਰ, ਤੂੰ ਕਰ ਲਿਆ ਕਰ। ਉਹਨੇ ਕਿਹਾ ਮੌਲਵੀ ਸਾਹਿਬ ਨਮਾਜ਼ ਪੜ੍ਹਾਉਣੀ ਹੈ ਤੇ ਰਫਾਈ ਦੇਣ ਦਾ ਨਹੀਂ, ਤੇ ਆਪਣੇ ਘਰ ਤੁਸੀਂ ਵੀ ਟੁਰ ਜਾ। ਉਹ ਇਹ ਕੋਈ ਮੈਂ ਮਸਲਕੀ ਤੌਰ 'ਤੇ ਬਾਤ ਨਹੀਂ ਕੀਤੀ, ਜਿਹੜੀ ਬਾਤ ਮੈਂ ਕੀਤੀ ਹੈ ਉਹ ਨਬੀ ਦੀ ਕਿਸੇ ਵੀ ਸੁਨਤ ਨੂੰ ਇਸ ਲਈ ਨਾ ਛੱਡਿਆ ਕਰੋ ਕਿ ਇਹ ਬਰੇਲਵੀ ਕਰਦੇ ਨੇ ਅਸੀਂ ਨਹੀਂ ਕਰਨੀ, ਇਹ ਦਿਓਬੰਦੀ ਕਰਦੇ ਨੇ ਅਸੀਂ ਨਹੀਂ ਕਰਨਾ, ਇਹ ਵਹਾਬੀ ਕਰਦੇ ਨੇ ਅਸੀਂ ਨਹੀਂ ਕਰਨਾ। ਕੀ ਖਿਆਲ ਹੈ? ਏਅਰਪੋਰਟ ਦੇ ਲਾਗੇ ਇੱਕ ਮਸਜਿਦ ਬਣੀ, ਮੈਂ ਕਿਹਾ ਉਹਨਾਂ ਮੇਰਾ ਦਰਸ ਰੱਖਿਆ, ਨੌਜਵਾਨਾਂ ਨੇ ਅਜੇ ਜੀ ਇਹ ਸਾਰੇ ਨਵੇਂ ਨਵੇਂ ਆਏ ਨੇ, ਮੈਂ ਕਿਹਾ ਖੈਰ ਨਾਲ ਹੀ ਆਏ ਹੋ? ਉਹ ਖੈਰ ਨਾਲ ਹੀ ਆਏ ਹੋ? ਇਹ ਮਸਲਾ ਪੁੱਛਣ ਗਿਆ ਸਰ, ਰਕੂਹ 'ਚ ਨਜ਼ਰ ਕਿੱਥੇ ਰੱਖਣੀ ਚਾਹੀਦੀ ਹੈ, ਸਜਦੇ ਵਾਲੀ ਸਾਈਡ 'ਤੇ ਕਿ ਪੈਰਾਂ ਵਾਲੀ ਸਾਈਡ 'ਤੇ? ਉਹਨੇ ਕਿਹਾ ਜਾ ਕੇ ਉਹਨਾਂ ਨੂੰ ਵੇਖ ਲਓ, ਜਿੱਥੇ ਉਹ ਰੱਖਦੇ ਨੇ ਨਾ ਉਸ ਤੋਂ ਅਗਲੀ ਸਾਈਡ 'ਤੇ ਤੁਸੀਂ ਰੱਖ, ਜੇ ਉਹ ਪੈਰਾਂ ਰੱਖਦੇ ਨੇ ਤੁਸੀਂ ਅੱਗੇ ਰੱਖ ਲਓ, ਅੱਗੇ ਰੱਖਦੇ ਨੇ ਤੁਸੀਂ ਪਿੱਛੇ ਰੱਖ ਲਓ। ਉਹਨਾਂ ਕਿਹਾ ਮਤਲਬ ਹੈ ਦੀਨ ਉਹਨਾਂ ਦੀ ਮੁਖਾਲਫਤ ਦਾ ਨਾਂ ਹੈ, ਜੇ ਉਹ ਸਹੀ ਰੱਖਦੇ ਹੋਏ ਅਸੀਂ ਤਾਂ ਫਸ ਗਏ ਨਾ। ਉਹ ਯਾਰ ਅੱਲਾਹ ਕੋਲੋਂ ਦੁਆ ਕਰੋ, ਅੱਲਾਹ ਸਮਝ ਨਸੀਬ ਫਰਮਾ, ਅੱਲਾਹ ਆਪਣੇ ਕੁਰਾਨ ਨਬੀ ਦੇ ਫਰਮਾਨ 'ਤੇ ਅਮਲ ਦੀ ਤੌਫੀਕ ਅਤਾ ਫਰਮਾਏ। ਨਬੀ ਦਾ ਯਾਰ ਆਇਆ ਆ ਕੇ ਨਾ ਆਮੀਨਾ ਦੇ ਲਾਲ ਇਸਲਾਮ ਨਾਲ ਖਾਣਾ ਖਾ ਰਿਹਾ, ਦੇਖੋ ਨਾ ਕਿਸੇ ਵੇਲੇ ਕੁਤਾਹੀ ਇਨਸਾਨ ਹੈ ਨਾ, ਆਕਾ ਨਾ ਖਾਣਾ ਖੱਬੇ ਹੱਥ ਨਾਲ, ਆਕਾ ਫਰਮਾਉਂਦੇ ਨੇ ਉਹ ਸੱਜੇ ਹੱਥ ਨਾਲ ਖਾਣਾ ਖਾਈਦਾ, ਅਤੇ ਉਹ ਜੋ ਨਵਾਂ ਨਵਾਂ ਨਹੀਂ ਪਤਾ ਨਬੀ ਦਾ ਅਦਬ ਕੀ, ਇਹਤਰਾਮ ਕੀ, ਹਯਾ ਕੀ, ਆਉਂਦਾ ਤਕੱਬਰ ਦੀ ਜੀ ਮੇਰਾ ਉਹ ਹੱਥ ਨਹੀਂ ਕੰਮ ਕਰਦਾ, ਮੇਰਾ ਉਹ ਹੱਥ ਕੰਮ ਨਹੀਂ ਕਰਦਾ, ਅਤੇ ਕੰਮ ਪੂਰਾ ਕਰਦਾ ਸੀ ਖਾਣਾ। ਨਬੀ ਖਾਮੋਸ਼ ਰਹਿ, ਖੱਬੇ ਹੱਥ ਨਾਲ ਖਾ ਲਿਆ, ਬਾਅਦ 'ਚੋਂ ਸੱਜਾ ਚੁੱਕਣ ਲੱਗਾ ਅਤੇ ਕੰਮ ਕਰਦਾ ਨਹੀਂ ਸੀ ਕੰਮ ਕਰਦਾ। ਇੰਝ ਦਾ ਤਕੱਬਰ ਤੋਂ ਅੱਲਾਹ ਮਹਿਫੂਜ਼ ਫਰਮਾਏ। ਮਰਦੇ ਦਮ ਤੱਕ ਉਸ ਹੱਥ ਨੇ ਕੰਮ ਨਹੀਂ ਜੇ ਕੀਤਾ। ਦੁਆ ਕਰੋ ਅੱਲਾਹ ਨਬੀ ਦੀ ਸੁਨਤ ਦੀ ਮੁਖਾਲਫਤ ਤੋਂ